ਅੱਜ ਦਾ ਦਿਨ ਬਜ਼ੁਰਗ ਸਪੈਸ਼ਲੀ ਸੰਡੇ ਵਾਲੇ ਦਿਨ ਮੰਦਰ ਆਉਂਦੇ ਹੀ ਨੇ ਤੇ ਇੱਥੇ ਆ ਕੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਜਿਹੜਾ ਬਜ਼ੁਰਗਾਂ ਦਾ ਫ੍ਰੀ ਕੰਨਾਂ ਦਾ ਟੈਸਟ ਵੀ ਹੋ ਰਿਹਾ ਹੈ, ਉਹ ਸੁਣ ਕੇ ਤੇ ਜਿਹੜਾ ਰਿਸਪੌਂਸ ਤੁਹਾਨੂੰ ਮਿਲ ਰਿਹਾ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਗੁੱਡ ਰਿਸਪੌਂਸ ਹੈ, ਬਹੁਤ ਜ਼ਰੂਰੀ ਹੈ ਕਿਉਂਕਿ ਕਈ ਵਾਰੀ ਆਪਾਂ ਇਸ ਚੀਜ਼ ਨੂੰ ਇਗਨੋਰ ਕਰ ਦਿੰਦੇ ਹਾਂ ਆਪਣੇ ਕੰਨਾਂ ਦੀ ਹੈਲਥ ਨੂੰ, ਜਾਂ ਆਪਾਂ ਆਪਣੀ ਬੇਸ ਲਾਈਨ ਵੀ ਨਹੀਂ ਰੈਡੀ ਕਰਦੇ। ਆਪਾਂ ਨੂੰ ਲੱਗਦਾ ਹੈ ਕਿ ਕੰਨ ਸਾਡੇ ਠੀਕ ਨੇ, ਵੀ ਆਰ ਗੁੱਡ, ਬਟ ਇੱਥੇ ਅੱਜ ਕੀ ਅਸੀਂ ਜੋ ਮਤਲਬ ਆਪਣੀ ਮੋਬਾਈਲ ਕਲੀਨਿਕ ਦੇ ਥਰੂ ਅਸੀਂ ਕਰ ਰਹੇ ਹਾਂ ਤਾਂ ਕਾਫੀ ਲੋਕਾਂ ਨੂੰ ਹੈਲਪ ਹੋਈ ਹੈ। ਜੋ ਵੀ ਉਹਨਾਂ ਦੇ ਕੰਸਰਨ ਸੀ ਉਹ ਉਹਨਾਂ ਨੇ ਦੱਸਿਆ ਜੀ। ਸੁਰੀਤ ਜੀ, ਇਸ ਵੇਲੇ ਅਸੀਂ ਤੁਹਾਡੀ ਵੈਨ ਦੇ ਬਿਲਕੁਲ ਬਾਹਰ ਖੜੇ ਹਾਂ ਤੇ ਅੰਦਰ ਵੀ ਬਹੁਤ ਵਧੀਆ ਸੈਟਅਪ ਕੀਤਾ ਹੋਇਆ। ਥੋੜਾ ਜਿਹਾ ਵੈਨ ਦੇ ਬਾਰੇ ਦੱਸੋ ਕਿ ਕਿਹੜੀਆਂ ਸਰਵਿਸਿਜ਼ ਤੁਸੀਂ ਇਸ ਵੈਨ ਦੇ ਥਰੂ ਦਿੰਦੇ ਹੋ? ਇਹਦੇ ਵਿੱਚ ਸਾਡਾ ਸਾਰਾ ਸੈਟਅਪ ਹੈ, ਜਿੱਦਾਂ ਸਾਰੇ ਇੰਸਟਰੂਮੈਂਟਸ ਹੈਗੇ ਨੇ, ਟੈਸਟਿੰਗ ਬੂਥ ਹੈਗਾ, ਸਾਡਾ ਸਾਊਂਡ ਪ੍ਰੂਫ ਬੂਥ ਹੈਗਾ। ਕੋਈ ਵੀ ਹੀਅਰਿੰਗ ਟੈਸਟ ਕਰਾਉਣਾ ਹੋਵੇ ਕਿਸੇ ਨੇ ਵੀ, ਐਨੀਬਡੀ ਹੂ ਇਜ਼ 18 ਈਅਰ ਐਂਡ ਅਬਵ, ਕੋਈ ਵੀ ਹੀਅਰਿੰਗ ਟੈਸਟ ਕਰਾਉਣਾ ਹੋਵੇ, ਹੀਅਰਿੰਗ ਏਡ ਫਿਟਿੰਗਸ ਚਾਹੀਦੀਆਂ ਹੋਣ, ਰਿਪੇਅਰਸ, ਮੇਨਟੇਨੈਂਸ, ਕਸਟਮ ਈਅਰ ਮੋਲਸ, ਕੋਈ ਵੀ ਜੌਬ ਇੰਪਲੋਇਮੈਂਟ ਲਈ ਤੁਹਾਨੂੰ ਟੈਸਟ ਚਾਹੀਦਾ ਹੋਵੇ। ਸਾਡੇ ਨਾਲ ਇਸ ਵੇਲੇ ਹਿੰਦੂ ਮੰਦਿਰ ਜਿਹੜੀ ਸੁਸਾਇਟੀ ਹੈ ਉਹਨਾਂ ਤੋਂ ਜਿਹੜੇ ਚੇਅਰਮੈਨ ਨੇ ਉਹ ਕਮਲ ਸ਼ਰਮਾ ਜੀ ਪਹੁੰਚੇ ਹੋਏ ਨੇ। ਸਭ ਤੋਂ ਪਹਿਲਾਂ ਥੈਂਕ ਯੂ ਸੋ ਮਚ ਜੀ। ਥੈਂਕ ਯੂ ਜੀ, ਥੈਂਕ ਯੂ ਸਭ ਤੋਂ ਪਹਿਲਾਂ BTV ਵਾਲਿਆਂ ਦਾ ਜਿਨ੍ਹਾਂ ਨੇ ਇੱਥੇ ਆ ਕੇ ਕਵਰੇਜ ਕਰਨ ਲੱਗੇ ਆ। ਅੱਜ ਪ੍ਰਾਈਮ ਹੀਅਰਿੰਗ ਕਲੀਨਿਕ ਦੇ ਵੱਲੋਂ ਵੀ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਲਿਆ ਜਾ ਰਿਹਾ ਜਿਹੜਾ ਕਿ ਫ੍ਰੀ ਕੰਨਾਂ ਦਾ ਟੈਸਟ ਬਜ਼ੁਰਗਾਂ ਦਾ ਕਰ ਰਹੇ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਮੋਰ ਦੈਨ 25 to 30 ਰਜਿਸਟ੍ਰੇਸ਼ਨ ਹੋ ਚੁੱਕੀਆਂ, ਹਜੇ ਵੀ ਹੈਗੇ ਆ ਇੱਥੇ 5 ਵਜੇ ਤੱਕ ਇੱਥੇ ਹੈਗੇ ਆ। ਇਹ ਕੋਸ਼ਿਸ਼ ਕਰਾਂਗੇ ਕਿ ਮੈਕਸਿਮਮ ਲੋਕਾਂ ਨੂੰ ਅਸੀਂ ਇਸ ਹੈਲਪ ਕਰ ਸਕੀਏ। ਹਾਂਜੀ ਨਵਦੀਪ ਜੀ, ਅੱਜ ਕਿੰਨੀਆਂ ਕੁ ਰਜਿਸਟ੍ਰੇਸ਼ਨ ਹੋ ਚੁੱਕੀਆਂ ਨੇ ਹੁਣ ਤੱਕ? ਤੁਸੀਂ ਸਵੇਰ ਦੇ ਇੱਥੇ ਲੱਗੇ ਹੋਏ ਹੋ। ਹਾਂਜੀ, ਸੋ ਆਪਣੀਆਂ ਬੈਕ ਟੂ ਬੈਕ ਅਪਾਇੰਟਮੈਂਟਸ ਸੀਗੀਆਂ। ਹੁਣ ਤੱਕ ਆਲਮੋਸਟ ਲਾਈਕ ਆਪਣੀਆਂ 15 to 20 ਰਜਿਸਟ੍ਰੇਸ਼ਨਸ ਹੋ ਚੁੱਕੀਆਂ ਨੇ ਤੇ ਆਪਾਂ ਸਾਰੇ ਜਿਹੜੇ ਵੀ 18 ਤੋਂ ਉੱਪਰ ਹੈਗੇ ਨੇ ਆਪਾਂ ਉਹਨਾਂ ਦਾ ਟੈਸਟ ਕਰ ਰਹੇ ਹਾਂ ਅੱਜ। ਤੇ ਜਿਹੜੇ ਵੀ ਰਹਿ ਜਾਣਗੇ, ਆਪਣਾ ਕਲੀਨਿਕ ਹੈਗਾ, ਜਿੱਦਾਂ ਆਪਣੇ ਕਲੀਨਿਕ 'ਚ ਵੀ ਆ ਸਕਦੇ ਨੇ, ਆਪਾਂ ਕੱਲ੍ਹ ਉਹਨਾਂ ਦੀ ਵੀ ਅਪਾਇੰਟਮੈਂਟਸ ਬੁੱਕ ਕਰ ਸਕਦੇ ਹਾਂ। ਸੋ ਇਸ ਦੇ ਵਾਸਤੇ ਕੋਈ ਡਾਕੂਮੈਂਟ ਦੀ ਲੋੜ ਹੁੰਦੀ ਕਿ ਇਹ ਵਾਲੀਆਂ ਸਰਵਿਸਿਜ਼ ਲੈਣ ਦੇ ਲਈ, ਜਾਂ ਫਿਰ ਕੋਈ ਵੀ ਲੈ ਸਕਦਾ ਹੈ? ਸੋ ਜਿਹੜੀ ਇਹ ਵਾਲੀ ਸਰਵਿਸਿਜ਼ ਹੁੰਦੀਆਂ ਨੇ, ਸਪੈਸ਼ਲੀ ਜਿਹੜੇ ਆਪਣੇ ਸੀਨੀਅਰਸ ਹੁੰਦੇ ਨੇ, ਲੋ ਇਨਕਮ ਹੁੰਦੇ ਨੇ, ਪਰਮਾਨੈਂਟ ਰੈਜ਼ੀਡੈਂਟ ਹੋਣੇ ਚਾਹੀਦੇ ਨੇ ਇੱਥੇ, ਸਿਟੀਜ਼ਨ ਹੋਣ, ਉਹਨਾਂ ਲਈ ਹੁੰਦੀਆਂ ਨੇ, ਜਿੱਦਾਂ ਗਵਰਨਮੈਂਟ ਉਹਨਾਂ ਨੂੰ ਪ੍ਰੋਵਾਈਡ ਕਰਦੀਆਂ ਨੇ। ਤੇ ਇਹਦੇ ਲਈ ਕੁਝ ਰਿਕੁਆਇਰਮੈਂਟਸ ਹੁੰਦੀਆਂ ਨੇ ਵੀ ਉਹ ਇੱਥੇ ਟੈਕਸ ਫਾਈਲ ਕਰਦੇ ਹੋਣੇ ਚਾਹੀਦੇ ਨੇ, ਲੋ ਇਨਕਮ ਹੋਣੇ ਚਾਹੀਦੇ ਨੇ, ਫਿਰ ਉਹਨਾਂ ਨੂੰ 100% ਅਪਰੂਵਲ ਹੁੰਦੀ ਆ, ਕੁਝ ਵੀ ਪੇ ਨਹੀਂ ਕਰਨਾ ਪੈਂਦਾ ਹੁੰਦਾ। ਜਿਹੜਾ ਵੀ ਬੰਦਾ ਤੁਹਾਡੀ ਮੋਬਾਈਲ ਕਲੀਨਿਕ ਦੇ ਵਿੱਚ ਆਉਂਦਾ ਆ ਸੋ ਉਹ ਹੀਅਰਿੰਗ ਟੈਸਟ ਕਰਵਾ ਸਕਦਾ ਹੈ ਜੀ, ਤੇ ਉਹਦੇ ਲਈ ਐਲੀਜੀਬਿਲਟੀ ਕੀ ਹੈ? ਸੋ ਕੋਈ ਵੀ ਹੀਅਰਿੰਗ ਟੈਸਟ ਕਰਾਉਣ ਲਈ, ਚਾਹੇ ਤੁਸੀਂ ਮੋਬਾਈਲ ਸਰਵਿਸਿਜ਼ ਲੈ ਰਹੇ ਹੋ, ਚਾਹੇ ਤੁਸੀਂ ਇਨ ਪਰਸਨ ਕਲੀਨਿਕ ਦੇ ਵਿੱਚ ਆ ਕੇ ਕਰਵਾ ਰਹੇ ਹੋ, ਐਨੀਬਡੀ ਹੂ ਇਜ਼ 18 ਇਅਰਸ ਐਂਡ ਅਬਵ ਉਹ ਸਾਡੇ ਕੋਲੇ ਕੰਨਾਂ ਦੇ ਟੈਸਟ ਕਰਵਾ ਸਕਦੇ ਆ। ਤੇ ਰੀਤ ਜੀ, ਹੀਅਰਿੰਗ ਟੈਸਟ ਨਾ ਕਰਾਉਣ ਦੇ ਕੀ ਨੁਕਸਾਨ ਹੋ ਸਕਦੇ ਨੇ, ਕਿ ਹੋਰ ਵੀ ਬਿਮਾਰੀਆਂ ਇਹਦੇ ਨਾਲ ਜੁੜੀਆਂ ਨੇ? ਸਡਨ ਹੀਅਰਿੰਗ ਲਾਸ ਜਿਹੜਾ ਹੁੰਦਾ ਹੈ ਨਾ, ਉਹਦੇ ਵਿੱਚ ਵੀ ਕਲਾਇੰਟ ਨੂੰ ਆਪਣੇ ਪਤਾ ਲੱਗ ਜਾਂਦਾ ਕਿ ਹੁਣ ਸਾਨੂੰ ਸੁਣਨਾ ਬੰਦ ਹੋ ਚੁੱਕਿਆ, ਜਾਂ ਤੁਹਾਡਾ ਕੋਈ ਮੋਟਰ ਵਹੀਕਲ ਐਕਸੀਡੈਂਟ ਹੋਇਆ, ਜਾਂ ਇਨਫੈਕਸ਼ਨ ਹੋਈ ਆ, ਵੈਕਸ ਹੋਈ ਆ। ਇਹਦੇ ਵਿੱਚ ਇਹ ਸਡਨ ਹੀਅਰਿੰਗ ਲਾਸ ਨੇ, ਜਿਹਦੇ ਵਿੱਚ ਇੱਕੋਦਮ ਕਲਾਇੰਟ ਨੂੰ ਪਤਾ ਲੱਗਦਾ ਕਿ ਸਾਨੂੰ ਕੋਈ ਕੰਨਾਂ ਦੀ ਪ੍ਰੋਬਲਮ ਹੋ ਗਈ ਹੈ। ਹਿੰਦੂ ਸੁਸਾਇਟੀ ਆਫ ਕੈਲਗਰੀ ਦੇ ਵਿੱਚ ਅੱਜ ਪ੍ਰਾਈਮ ਹੀਅਰਿੰਗ ਦੀ ਟੀਮ ਪਹੁੰਚੀ ਹੋਈ ਹੈ। ਰੀਤ ਜੀ ਆਪਣੀ ਜਿਹੜੀ ਵੈਨ ਹੈ ਉਹ ਲੈ ਕੇ ਆਏ ਹੋਏ ਨੇ, ਜਿੱਥੇ ਕਿ ਅੱਜ ਬਜ਼ੁਰਗਾਂ ਦਾ ਫ੍ਰੀ ਕੰਨਾਂ ਦਾ ਟੈਸਟ ਕੀਤਾ ਜਾ ਰਿਹਾ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਸੰਡੇ ਦਾ ਦਿਨ ਹੈ, ਬਜ਼ੁਰਗ ਅਕਸਰ ਮੰਦਰ ਆਉਂਦੇ ਨੇ ਮੱਥਾ ਟੇਕਣ, ਤੇ ਇੱਕ ਉਹਨਾਂ ਦੇ ਲਈ ਹੋਰ ਵਧੀਆ ਮੌਕਾ ਇਹ ਹੈ ਕਿ ਇੱਥੇ ਆ ਕੇ ਉਹ ਫ੍ਰੀ ਰਜਿਸਟ੍ਰੇਸ਼ਨ ਵੀ ਕਰ ਰਹੇ ਨੇ। ਫਿਰ ਉਹਨਾਂ ਦਾ ਜਿਹੜਾ ਕੰਨਾਂ ਦਾ ਟੈਸਟ ਇੱਥੇ ਜਿਹੜੀ ਵੈਨ ਪਾਰਕਿੰਗ ਲਾਟ ਦੇ ਵਿੱਚ ਖੜੀ ਹੋਈ ਆ ਉੱਥੇ ਕੀਤਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਰੀਤ ਜੀ ਉਹਦੇ ਲਈ ਤੁਹਾਡਾ ਬਹੁਤ-ਬਹੁਤ ਥੈਂਕ ਯੂ। ਤੁਸੀਂ ਬਹੁਤ ਸੋਹਣਾ ਉਪਰਾਲਾ ਇੱਕ ਵਾਰ ਫਿਰ ਤੋਂ ਬਜ਼ੁਰਗਾਂ ਦੀ ਹੈਲਪ ਕਰਨ ਦੇ ਲਈ ਆਏ ਹੋ। ਜੀ ਬਿਲਕੁਲ, ਥੈਂਕ ਯੂ ਸੋ ਮਚ ਐਂਡ ਥੈਂਕ ਯੂ ਤੁਸੀਂ ਸਾਨੂੰ ਕਵਰ ਕਰਨ ਲਈ ਪਹੁੰਚੇ ਹੋ। ਥੈਂਕ ਯੂ ਜੀ। ਤੇ ਅੱਜ ਦਾ ਦਿਨ ਬਜ਼ੁਰਗ ਸਪੈਸ਼ਲੀ ਸੰਡੇ ਵਾਲੇ ਦਿਨ ਮੰਦਰ ਆਉਂਦੇ ਹੀ ਨੇ ਤੇ ਇੱਥੇ ਆ ਕੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਜਿਹੜਾ ਬਜ਼ੁਰਗਾਂ ਦਾ ਫ੍ਰੀ ਕੰਨਾਂ ਦਾ ਟੈਸਟ ਵੀ ਹੋ ਰਿਹਾ ਹੈ, ਉਹ ਸੁਣ ਕੇ ਤੇ ਜਿਹੜਾ ਰਿਸਪੌਂਸ ਤੁਹਾਨੂੰ ਮਿਲ ਰਿਹਾ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਬਿਲਕੁਲ ਜੀ, ਸਵੇਰ ਤੋਂ ਸਾਡੇ ਕੋਲ ਅਪਾਇੰਟਮੈਂਟਸ ਨੇ, ਕਾਫੀ ਵਧੀਆ ਰਿਸਪਾਂਸ ਹੈ। ਸਾਡੇ ਕੋਲ ਪਹਿਲਾਂ ਪ੍ਰੀ ਰਜਿਸਟ੍ਰੇਸ਼ਨਸ ਵੀ ਸੀਗੀਆਂ ਤੇ ਕੁਝ ਬਾਕੀ ਜਦੋਂ ਜਿੱਦਾਂ ਨਾਲ ਆਉਂਦੇ ਗਏ ਉਹਨਾਂ ਨੇ ਨਾਲ ਰਜਿਸਟ੍ਰੇਸ਼ਨਸ ਕਰਵਾਈਆਂ ਨੇ। ਸੋ ਗੁੱਡ ਰਿਸਪਾਂਸ ਹੈ, ਬਹੁਤ ਜ਼ਰੂਰੀ ਹੈ ਕਿਉਂਕਿ ਕਈ ਵਾਰੀ ਆਪਾਂ ਇਸ ਚੀਜ਼ ਨੂੰ ਇਗਨੋਰ ਕਰ ਦਿੰਦੇ ਹਾਂ ਆਪਣੇ ਕੰਨਾਂ ਦੀ ਹੈਲਥ ਨੂੰ, ਜਾਂ ਆਪਾਂ ਆਪਣੀ ਬੇਸ ਲਾਈਨ ਵੀ ਨਹੀਂ ਰੈਡੀ ਕਰਦੇ। ਆਪਾਂ ਨੂੰ ਲੱਗਦਾ ਹੈ ਕਿ ਕੰਨ ਸਾਡੇ ਠੀਕ ਨੇ, ਵੀ ਆਰ ਗੁੱਡ, ਬਟ ਇੱਥੇ ਅੱਜ ਕੀ ਅਸੀਂ ਜੋ ਮਤਲਬ ਆਪਣੀ ਮੋਬਾਈਲ ਕਲੀਨਿਕ ਦੇ ਥਰੂ ਅਸੀਂ ਕਰ ਰਹੇ ਹਾਂ ਤਾਂ ਕਾਫੀ ਲੋਕਾਂ ਨੂੰ ਹੈਲਪ ਹੋਈ ਹੈ। ਜੋ ਵੀ ਉਹਨਾਂ ਦੇ ਕੰਸਰਨ ਸੀ ਉਹ ਉਹਨਾਂ ਨੇ ਦੱਸਿਆ। ਜੀ, ਤੁਹਾਡੇ ਅਕੋਰਡਿੰਗ ਜਿਵੇਂ ਤੁਹਾਨੂੰ ਪੁੱਛਾਂ ਕਿ ਜਿਵੇਂ ਅਲਬਰਟਾ ਦੇ ਵਿੱਚ ਫ੍ਰੀ ਕੰਨਾਂ ਦਾ ਟੈਸਟ ਹੁੰਦਾ ਹੈ, ਤੁਹਾਨੂੰ ਸੀਗਾ ਵੀ ਲੋਕਾਂ ਨੂੰ ਪਤਾ ਸੀ ਇੱਥੇ ਵੀ ਫ੍ਰੀ ਕੰਨਾਂ ਦਾ ਟੈਸਟ ਵੀ ਹੁੰਦਾ ਹੈ, ਕਿ ਅੱਜ ਇੱਥੇ ਆ ਕੇ ਤੁਸੀਂ ਉਹਨਾਂ ਨੂੰ ਐਜੂਕੇਟ ਕੀਤਾ ਇਸ ਦੇ ਬਾਰੇ?
ਸੋ ਅਲਬਰਟਾ ਗਵਰਨਮੈਂਟ ਵੱਲੋਂ ਇਹਦੀ ਕੋਈ ਫੰਡਿੰਗ ਨਹੀਂ, ਜਿੱਦਾਂ ਮੈਂ ਪਹਿਲਾਂ ਵੀ ਬਹੁਤ ਵਾਰੀ ਦੱਸਿਆ। ਅਸੀਂ ਪ੍ਰਾਈਮ ਹੀਅਰਿੰਗ ਕਲੀਨਿਕ ਵੱਲੋਂ ਫ੍ਰੀ ਕੰਨਾਂ ਦਾ ਟੈਸਟ ਕਰਦੇ ਹਾਂ। ਕਈ ਜਿੱਦਾਂ ਕਲਾਇੰਟਸ ਨੂੰ ਪਤਾ ਹੁੰਦਾ ਕਿ ਕਲੀਨਿਕਸ ਕਈ ਫ੍ਰੀ ਟੈਸਟ ਕਰਦੇ ਆ, ਬਟ ਕਈਆਂ ਨੂੰ ਪਤਾ ਨਹੀਂ ਹੁੰਦਾ। ਤੇ ਬਟ ਇੱਥੇ ਜਿੱਦਾਂ ਮੇਜਰਲੀ ਸੁਪਰ ਵੀਜ਼ਾ, ਵਿਜ਼ਿਟਰ ਵੀਜ਼ਾ ਕਲਾਇੰਟਸ ਵੀ ਸੀਗੇ, ਅਸੀਂ ਉਹਨਾਂ ਲਈ ਵੀ ਫ੍ਰੀ ਟੈਸਟ ਰੱਖਿਆ ਸੀ, ਕਿਸੇ ਨੂੰ ਚਾਰਜ ਨਹੀਂ ਕੀਤਾ ਹੈਗਾ। ਸੋ ਪੂਰੀ ਸੰਗਤ ਜੋ ਵੀ ਸੀ ਮੰਦਿਰ 'ਚ, ਜੋ ਵੀ ਰਜਿਸਟ੍ਰੇਸ਼ਨ ਸੀ, ਅਸੀਂ ਸਾਰਿਆਂ ਲਈ ਫ੍ਰੀ ਟੈਸਟ ਕੀਤਾ, ਵੈਦਰ ਦੇਵਰ PR, ਸਿਟੀਜ਼ਨ, ਸੁਪਰ ਵੀਜ਼ਾ ਸੀ ਜਾਂ ਵਿਜ਼ਿਟਰ ਵੀਜ਼ਾ ਸੀ, ਹਰੇਕ ਲਈ ਅਸੀਂ ਕੀਤਾ ਜੀ। ਇਹਦੇ ਲਈ ਕੋਈ ਏਜ ਦੀ ਕੋਈ ਰਿਕੁਆਇਰਮੈਂਟ ਹੁੰਦੀ ਹੈ ਵੀ ਕਿਸੇ ਵੀ ਉਮਰ ਦਾ ਕਰਵਾ ਸਕਦਾ ਹੈ ਜਾਂ ਫਿਰ ਸਿਰਫ ਬਜ਼ੁਰਗ ਹੀ ਕਰਵਾ ਸਕਦੇ ਨੇ? ਨਹੀਂ, 18 ਇਅਰਸ ਐਂਡ ਅਬਵ ਕੋਈ ਵੀ ਮੇਰੇ ਕੋਲ ਟੈਸਟ ਕਰਾ ਸਕਦਾ ਪ੍ਰਾਈਮ ਹੀਅਰਿੰਗ ਕਲੀਨਿਕ ਤੇ। ਐਂਡ ਮੇਰੇ ਕੋਲ ਸੀਗੇ ਅਜੇ ਅਡਲਟਸ ਵੀ ਕਾਫੀ ਸੀਗੇ, ਜਿੱਦਾਂ ਉਹਨਾਂ ਨੂੰ ਟੈਨਾਈਟਸ ਦੀ ਪ੍ਰੋਬਲਮ ਸੀ, ਕਈਆਂ ਨੂੰ ਵੈਕਸ ਦੇ ਇਸ਼ੂ ਸੀ, ਸੀਨੀਅਰਸ ਵੀ ਸੀਗੇ, ਅਡਲਟ ਵੀ ਸੀਗੇ, ਕਾਫੀ ਸੀਗੇ ਜੀ। ਥੋੜਾ ਜਿਹਾ ਆਪਾਂ ਤੁਹਾਡੀ ਵੈਨ ਦੇ ਬਾਰੇ ਵੀ ਗੱਲਬਾਤ ਕਰ ਲੈਂਦੇ ਹਾਂ, ਥੋੜਾ ਜਿਹਾ ਘੁੰਮ ਕੇ ਦਿਖਾਉਂਦੇ ਹਾਂ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਤੁਸੀਂ ਵੈਨ ਦੇ ਅੰਦਰ ਵੀ ਸੈਟਅਪ ਕੀਤਾ ਹੋਇਆ। ਸੋ ਆਓ ਚੱਲਦੇ ਹਾਂ ਤੇ ਥੋੜਾ ਜਿਹਾ ਸਾਨੂੰ ਇਹਦੇ ਬਾਰੇ ਵੀ ਇਨਫੋਰਮੇਸ਼ਨ ਦਿਓ। ਸੋ ਰੀਤ ਜੀ, ਇਸ ਵੇਲੇ ਅਸੀਂ ਤੁਹਾਡੀ ਵੈਨ ਦੇ ਬਿਲਕੁਲ ਬਾਹਰ ਖੜੇ ਹਾਂ ਤੇ ਅੰਦਰ ਵੀ ਬਹੁਤ ਵਧੀਆ ਸੈਟਅਪ ਕੀਤਾ ਹੋਇਆ। ਥੋੜਾ ਜਿਹਾ ਵੈਨ ਦੇ ਬਾਰੇ ਦੱਸੋ ਕਿ ਕਿਹੜੀਆਂ ਸਰਵਿਸਿਜ਼ ਤੁਸੀਂ ਇਸ ਵੈਨ ਦੇ ਥਰੂ ਦਿੰਦੇ ਹੋ? ਬਿਲਕੁਲ ਜੀ। ਸੋ ਸਾਡੀ ਮੋਬਾਈਲ ਹੀਅਰਿੰਗ ਕਲੀਨਿਕ ਹੈ ਇਹ। ਇਹਦੇ ਵਿੱਚ ਸਾਡਾ ਸਾਰਾ ਸੈਟਅਪ ਹੈ, ਜਿੱਦਾਂ ਸਾਰੇ ਇੰਸਟਰੂਮੈਂਟਸ ਹੈਗੇ ਨੇ, ਟੈਸਟਿੰਗ ਬੂਥ ਹੈਗਾ ਸਾਡਾ, ਸਾਊਂਡ ਪ੍ਰੂਫ ਬੂਥ ਹੈਗਾ। ਕੋਈ ਵੀ ਹੀਅਰਿੰਗ ਟੈਸਟ ਕਰਾਉਣਾ ਹੋਵੇ ਕਿਸੇ ਨੇ ਵੀ, ਐਨੀਬਡੀ ਹੂ ਇਜ਼ 18 ਈਅਰ ਐਂਡ ਅਬਵ, ਕੋਈ ਵੀ ਹੀਅਰਿੰਗ ਟੈਸਟ ਕਰਾਉਣਾ ਹੋਵੇ, ਹੀਅਰਿੰਗ ਏਡ ਫਿਟਿੰਗਸ ਚਾਹੀਦੀਆਂ ਹੋਣ, ਰਿਪੇਅਰਸ, ਮੇਨਟੇਨੈਂਸ, ਕਸਟਮ ਈਅਰ ਮੋਲਸ, ਕੋਈ ਵੀ ਜੌਬ ਇੰਪਲੋਇਮੈਂਟ ਲਈ ਤੁਹਾਨੂੰ ਟੈਸਟ ਚਾਹੀਦਾ ਹੋਵੇ, ਦੇ ਕੈਨ ਰੀਚ ਆਊਟ ਟੂ ਅਸ ਪ੍ਰਾਈਮ ਹੀਅਰਿੰਗ ਕਲੀਨਿਕ। ਸਾਡੀ ਲੋਕੇਸ਼ਨ ਵੀ ਹੈਗੀ ਆ ਤੇ ਸਾਡੀ ਮੋਬਾਈਲ ਹੀਅਰਿੰਗ ਕਲੀਨਿਕ ਵੀ ਹੈਗੀ ਆ ਜੀ। ਤੇ ਅੱਜ ਤਾਂ ਆਪਾਂ ਕੈਲਗਰੀ ਸ਼ਹਿਰ ਦੇ ਵਿੱਚ ਖੜੇ ਹਾਂ, ਬਟ ਆਲ ਓਵਰ ਅਲਬਰਟਾ ਤੁਸੀਂ ਜਾ ਕੇ ਵੀ ਸਰਵਿਸਿਜ਼ ਦੇਵਾਂਗੇ? ਹਾਂਜੀ ਬਿਲਕੁਲ, ਅਸੀਂ ਆਲ ਓਵਰ ਅਲਬਰਟਾ ਸਰਵਿਸਿਜ਼ ਦੇ ਰਹੇ ਹਾਂ ਮੋਬਾਈਲ ਕਲੀਨਿਕ ਦੀਆਂ, ਜਿੱਦਾਂ ਰੈੱਡ ਡੀਅਰ, ਐਡਮਿੰਟਨ, ਲੈਥਬ੍ਰਿਜ, ਕੈਲਗਰੀ ਦੇ ਸਾਰੇ ਏਰੀਆਜ਼ ਅਸੀਂ ਕਵਰ ਕਰਦੇ ਹਾਂ। ਸੋ ਕਿਸੇ ਨੂੰ ਵੀ, ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਮੋਬਿਲਿਟੀ ਕੰਸਰਨਸ ਹੈਗੇ ਆ, ਕੋਈ ਸਾਡੇ ਤੱਕ ਨਹੀਂ ਪਹੁੰਚ ਸਕਦਾ ਹੈਗਾ, ਜਾਂ ਸੀਨੀਅਰਸ ਨੇ, ਜਾਂ ਕੋਈ ਕਿਸੇ ਵੀ ਏਜ ਦੇ ਕਿਸੇ ਵੀ ਕੰਸਰਨ ਕਰਕੇ ਜਿਹੜੇ ਘਰੋਂ ਨਹੀਂ ਬਾਹਰ ਜਾ ਸਕਦੇ, ਕੰਨਾਂ ਦੇ ਟੈਸਟ ਲਈ, ਕੰਨਾਂ ਦੀ ਕਿਸੇ ਵੀ ਪ੍ਰੋਬਲਮ ਲਈ ਉਹ ਸਾਨੂੰ ਕੰਟੈਕਟ ਕਰ ਸਕਦੇ ਆ। ਅਸੀਂ ਉਹਨਾਂ ਦੇ ਜਿੱਦਾਂ ਘਰੇ ਜਾ ਕੇ ਜਾਂ ਉਹਨਾਂ ਦੇ ਸੇਫ ਸਪੇਸ 'ਚ ਜਾ ਕੇ ਅਸੀਂ ਟੈਸਟ ਕਰ ਸਕਦੇ ਹਾਂ ਜੀ। ਤੇ ਰੀਤ ਜੀ, ਕਈ ਸੁਸਾਇਟੀਜ਼ ਵੀ ਬਣੀਆਂ ਹੋਈਆਂ ਨੇ, ਜਿਵੇਂ ਸੀਨੀਅਰ ਸਿਟੀਜ਼ਨ ਸੁਸਾਇਟੀਜ਼ ਨੇ, ਜਿਵੇਂ ਆਪਣੇ ਕੈਲਗਰੀ ਦੇ ਵਿੱਚ ਵੀ ਕਾਫੀ ਨੇ, ਆਲ ਓਵਰ ਅਲਬਰਟਾ ਵੀ ਕਾਫੀ ਸੁਸਾਇਟੀਜ਼ ਨੇ। ਉਹਨਾਂ ਨੂੰ ਜੇ ਤੁਸੀਂ ਉਹਨਾਂ ਦਾ ਜਾ ਕੇ ਟੈਸਟ ਕਰਨਾ ਹੋਵੇ, ਉਹ ਵੀ ਤੁਹਾਡੇ ਨਾਲ ਕੰਟੈਕਟ ਕਰ ਸਕਦੇ ਨੇ, ਤੁਸੀਂ ਉੱਥੇ ਜਾ ਕੇ ਵੀ ਫ੍ਰੀ ਟੈਸਟ ਕਰਨ ਲਈ ਅਵੇਲੇਬਲ ਹੋ? ਬਿਲਕੁਲ ਜੀ, ਜਿੱਦਾਂ ਇਹੀ ਅਪਰੋਚ ਹੈਗੀ ਆ। ਜਿਵੇਂ ਹੁਣ ਅੱਜ ਇੱਥੇ ਵੀ ਹਿੰਦੂ ਸੁਸਾਇਟੀ 'ਚ ਵੀ ਪਹਿਲਾਂ ਵੀ ਜਿਹੜੇ ਅਸੀਂ ਕੈਂਪ ਲਗਾਏ ਆ, ਇਹਦਾ ਮਕਸਦ ਇਹੀ ਹੈ ਕਿ ਜਿੱਥੇ ਜ਼ਿਆਦਾ ਸੰਗਤ ਆਉਂਦੀ ਹੈ, ਜਿਵੇਂ ਕਈ ਵਾਰੀ ਕੋਈ ਨਹੀਂ, ਬੱਚਿਆਂ ਦਾ ਸਕੈਜੂਲ ਮੈਚ ਕਰਦਾ, ਕੋਈ ਸਾਡੇ ਤੱਕ ਨਹੀਂ ਪਹੁੰਚ ਸਕਦਾ ਹੈਗਾ। ਸੋ ਕੋਈ ਵੀ ਸੁਸਾਇਟੀਜ਼ ਨੇ, ਕਮਿਊਨਿਟੀਜ਼ ਨੇ, 올ਡ ਏਜ ਹੈਗੇ ਆ, ਜਿੱਥੇ ਉਹਨਾਂ ਨੂੰ ਲੱਗਦਾ ਕਿ ਦੇ ਹੈਵ ਅ ਗਰੁੱਪ ਆਫ ਸੀਨੀਅਰ ਪੀਪਲ ਜਾਂ ਕੰਸਰਨਸ ਵਾਲੇ ਜਿਹੜੇ ਕਲਾਇੰਟਸ ਹੈਗੇ ਆ, ਡੈਫੀਨੇਟਲੀ ਉਹ ਸਾਨੂੰ ਰੀਚ ਕਰ ਸਕਦੇ ਆ। ਅਸੀਂ ਆਪਣੀ ਅਪਾਇੰਟਮੈਂਟਸ, ਰਜਿਸਟ੍ਰੇਸ਼ਨ ਸੈਟਅਪ ਕਰਕੇ ਅਸੀਂ ਉੱਥੇ ਜਾ ਕੇ ਉਹਨਾਂ ਦੇ ਕਮਿਊਨਿਟੀ ਸੈਂਟਰਸ 'ਚ, ਸੀਨੀਅਰ ਸੁਸਾਇਟੀ ਸੈਂਟਰਸ 'ਚ ਜਾ ਕੇ ਅਸੀਂ ਟੈਸਟ ਕਰ ਸਕਦੇ ਹਾਂ ਉਹਨਾਂ ਦੇ। ਜੀ। ਹੁਣ ਅੰਦਰ ਚੱਲ ਕੇ ਥੋੜਾ ਜਿਹਾ ਆਪਾਂ ਇੰਸਟਰੂਮੈਂਟਸ ਜਿਹੜੇ ਵੀ ਤੁਸੀਂ ਟੈਸਟ ਕਰਦੇ ਹੋ ਉਹਨਾਂ ਦੀ ਗੱਲਬਾਤ ਵੀ ਕਰ ਲੈਂਦੇ ਹਾਂ, ਤੇ ਹੀਅਰਿੰਗ ਟੈਸਟ ਕਰਾਉਣਾ ਕਿਉਂ ਜ਼ਰੂਰੀ ਆ ਉਹਦੀ ਵੀ ਅੰਦਰ ਜਾ ਕੇ ਗੱਲਬਾਤ ਕਰਦੇ ਹਾਂ। ਪ੍ਰਾਈਮ ਹੀਅਰਿੰਗ ਕਲੀਨਿਕ ਦੇ ਵੱਲੋਂ ਅੱਜ ਹਿੰਦੂ ਸੁਸਾਇਟੀ ਆਫ ਕੈਲਗਰੀ ਦੇ ਵਿੱਚ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ, ਜਿੱਥੇ ਕਿ ਇਹ ਫ੍ਰੀ ਕੰਨਾਂ ਦਾ ਟੈਸਟ ਕਰ ਰਹੇ ਨੇ। ਇਹਨਾਂ ਨੇ ਆਪਣੀ ਵੈਨ ਸੈਟਅਪ ਕੀਤੀ ਹੋਈ ਹੈ ਹਿੰਦੂ ਸੁਸਾਇਟੀ ਆਫ ਕੈਲਗਰੀ ਦੇ ਬਾਹਰ, ਜਿੱਥੇ ਕਿ ਬਜ਼ੁਰਗ ਇਹਨਾਂ ਦੇ ਬੂਥ ਤੇ ਆ ਕੇ ਪਹਿਲਾਂ ਤਾਂ ਸਾਈਨ ਅਪ ਕਰ ਸਕਦੇ ਨੇ, ਫਿਰ ਉੱਥੇ ਜਾ ਕੇ ਟੈਸਟ ਕਰਵਾ ਸਕਦੇ ਨੇ। ਸਾਡੇ ਨਾਲ ਇਸ ਵੇਲੇ ਹਿੰਦੂ ਮੰਦਿਰ ਜਿਹੜੀ ਸੁਸਾਇਟੀ ਹੈ ਉਹਨਾਂ ਤੋਂ ਜਿਹੜੇ ਚੇਅਰਮੈਨ ਨੇ ਉਹ ਕਮਲ ਸ਼ਰਮਾ ਜੀ ਪਹੁੰਚੇ ਹੋਏ ਨੇ। ਸਭ ਤੋਂ ਪਹਿਲਾਂ ਥੈਂਕ ਯੂ ਸੋ ਮਚ ਜੀ। ਥੈਂਕ ਯੂ ਜੀ, ਥੈਂਕ ਯੂ ਸਭ ਤੋਂ ਪਹਿਲਾਂ BTV ਵਾਲਿਆਂ ਦਾ, ਜਿਨ੍ਹਾਂ ਨੇ ਇੱਥੇ ਆ ਕੇ ਕਵਰੇਜ ਕਰਨ ਲੱਗੇ ਆ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਕੋਈ ਵੀ ਉਪਰਾਲਾ ਹੁੰਦਾ, ਕੋਈ ਵੀ ਅਸੀਂ ਕੋਸ਼ਿਸ਼ ਕਰਦੇ ਹਾਂ, BTV ਆਲਵੇਜ਼ ਸਾਡੀ ਹੈਲਪ ਕਰਦੇ ਆ ਜੀ। ਧੰਨਵਾਦ ਤੁਹਾਡਾ ਬਹੁਤ ਬਹੁਤ ਜੀ। ਅੱਜ ਪ੍ਰਾਈਮ ਹੀਅਰਿੰਗ ਕਲੀਨਿਕ ਦੇ ਵੱਲੋਂ ਵੀ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਲਿਆ ਜਾ ਰਿਹਾ, ਜਿਹੜਾ ਕਿ ਫ੍ਰੀ ਕੰਨਾਂ ਦਾ ਟੈਸਟ ਬਜ਼ੁਰਗਾਂ ਦਾ ਕਰ ਰਹੇ ਨੇ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਇਹਦੇ ਵਿੱਚ ਵੀ ਅਸੀਂ ਮੈਂ BTV ਦੇ ਸ਼ਵੀ ਜੀ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ। ਐਕਚੁਅਲੀ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਪ੍ਰਾਈਮ ਹੀਅਰਿੰਗ ਟੈਸਟ ਵਾਲਿਆਂ ਦੇ ਨਾਲ ਸਹਿਯੋਗ ਦੇ 'ਚ ਆਏ ਸੀ। ਬਹੁਤ ਵਧੀਆ ਉਪਰਾਲਾ ਹੈ ਜੀ। ਫਸਟ ਟਾਈਮ ਅਸੀਂ ਟਰਾਈ ਕਰ ਰਹੇ ਹਾਂ। ਬਜ਼ੁਰਗ ਜਿਹੜੇ ਆ ਸਾਡੇ ਮੇਨ ਸਾਡੇ ਪਰਿਵਾਰ ਦਾ, ਸਾਡੀ ਸੁਸਾਇਟੀ ਦਾ, ਸਾਡੇ ਧਰਮ ਦਾ, ਸਾਰਿਆਂ ਦਾ ਇਹਨਾਂ ਦਾ ਸਭ ਤੋਂ ਵੱਡਾ ਆਸ਼ੀਰਵਾਦ ਹੁੰਦਾ ਤੇ ਇੱਦਾਂ ਦਾ ਹੀਅਰਿੰਗ ਟੈਸਟ ਆਈ ਥਿੰਕ ਫਸਟ ਟਾਈਮ ਅਸੀਂ ਕਰ ਰਹੇ ਹਾਂ। ਜਿੱਦਾਂ ਵੀ ਕੋਸ਼ਿਸ਼ ਕਰਦੇ ਹਾਂ ਅਸੀਂ ਹਿੰਦੂ ਸੁਸਾਇਟੀ ਦੇ ਤੌਰ 'ਤੇ ਕਿ ਹਰ ਤਰ੍ਹਾਂ ਦੇ ਪ੍ਰੋਗਰਾਮਸ ਦੇ ਵਿੱਚ ਅਸੀਂ ਹੈਲਪ ਕਰ ਸਕੀਏ, ਬਜ਼ੁਰਗਾਂ ਦੀ ਹੈਲਪ ਕਰ ਸਕੀਏ, ਧਰਮ ਦੀ ਹੈਲਪ ਕਰ ਸਕੀਏ। ਤੇ ਮੇਰਾ ਖਿਆਲ ਹੈ ਕਿ ਇਹ ਬਹੁਤ ਵਧੀਆ ਫਸਟ ਟਾਈਮ ਅਸੀਂ ਕਰ ਰਹੇ ਹਾਂ। ਮੋਰ ਦੈਨ 25 to 30 ਰਜਿਸਟ੍ਰੇਸ਼ਨ ਹੋ ਚੁੱਕੀਆਂ, ਹਜੇ ਵੀ ਹੈਗੇ ਆ ਇੱਥੇ 5 ਵਜੇ ਤੱਕ ਇੱਥੇ ਹੈਗੇ ਆ। ਇਹ ਕੋਸ਼ਿਸ਼ ਕਰਾਂਗੇ ਕਿ ਮੈਕਸੀਮਮ ਲੋਕਾਂ ਨੂੰ ਅਸੀਂ ਇਸ ਹੈਲਪ ਕਰ ਸਕੀਏ। ਤੇ ਉਹਨਾਂ ਦੇ ਬਹੁਤ ਵਾਰ ਹੁੰਦਾ ਹੈ ਕਿ ਬਜ਼ੁਰਗ ਘਰੋਂ ਜਾ ਨਹੀਂ ਸਕਦੇ ਹੁੰਦੇ, ਕਈ ਵਾਰ ਉਹਨਾਂ ਨੂੰ ਕੰਪਲੈਕਸ ਹੋ ਜਾਂਦਾ ਹੈ ਕਿ ਅਸੀਂ ਉੱਥੇ ਜਾਵਾਂਗੇ, ਟੈਸਟ ਕਰਵਾਵਾਂਗੇ, ਇਹ ਚੀਜ਼ਾਂ ਹੋਣਗੀਆਂ, ਪਰ ਇੱਥੇ ਆਉਂਦੇ ਆ, ਨਾਲੇ ਮੰਦਿਰ ਦੀ ਸੇਵਾ ਹੋ ਰਹੀ ਹੈ,
ਮੰਦਿਰ ਵਿੱਚ ਹੈਲਪ ਕਰ ਰਹੇ ਆ ਸਾਰਿਆਂ ਦੀ, ਤੇ ਇੱਥੇ ਆ ਕੇ ਆਪਣਾ ਟੈਸਟ ਕਰਵਾ ਰਹੇ ਆ। BTV ਵਾਲਿਆਂ ਦਾ ਬਹੁਤ ਧੰਨਵਾਦ ਤੇ ਪ੍ਰਾਈਮ ਹੀਅਰਿੰਗ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੁਹਾਡਾ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਪਰਮਿਸ਼ਨ ਦਿੱਤੀ ਸਪੈਸ਼ਲੀ ਇਹਨਾਂ ਨੂੰ ਆਪਣਾ ਬੂਥ ਸੈਟਅਪ ਕਰਨ ਲਈ ਤੇ ਵੈਨ ਲਗਾਉਣ ਲਈ ਸੋ ਦੈਟ ਇਹ ਟੈਸਟ ਕਰ ਸਕਣ। ਰੀਲੀ ਐਪਰੀਸ਼ੀਏਟ ਜੀ, ਥੈਂਕ ਯੂ ਵੈਰੀ ਮਚ ਜੀ। ਥੈਂਕ ਯੂ ਸੋ ਮਚ। ਹਿੰਦੂ ਸੁਸਾਇਟੀ ਆਫ ਕੈਲਗਰੀ ਦੇ ਵਿੱਚ ਪ੍ਰਾਈਮ ਹੀਅਰਿੰਗ ਦੇ ਵੱਲੋਂ ਇੱਕ ਬਹੁਤ ਹੀ ਸੋਹਣਾ ਉਪਰਾਲਾ ਕੀਤਾ ਜਾ ਰਿਹਾ। ਅੱਜ ਜਿਹੜਾ ਬਜ਼ੁਰਗਾਂ ਦਾ ਇੱਥੇ ਫ੍ਰੀ ਕੰਨਾਂ ਦਾ ਟੈਸਟ ਕੀਤਾ ਜਾ ਰਿਹਾ, ਇਹਨਾਂ ਨੇ ਆਪਣੀ ਵੈਨ ਦੇ ਜਿਹੜਾ ਸੈਟਅਪ ਕੀਤਾ ਹੋਇਆ ਬਾਹਰ। ਸਭ ਤੋਂ ਪਹਿਲਾਂ ਤਾਂ ਪ੍ਰਾਈਮ ਹੀਅਰਿੰਗ ਦੇ ਟੀਮ ਮੈਂਬਰ ਨਵਦੀਪ ਜੀ ਦਾ ਸਵਾਗਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਨਵਦੀਪ ਜੀ। ਹਾਂਜੀ ਨਵਦੀਪ ਜੀ, ਅੱਜ ਕਿੰਨੀਆਂ ਕੁ ਰਜਿਸਟ੍ਰੇਸ਼ਨ ਹੋ ਚੁੱਕੀਆਂ ਨੇ ਹੁਣ ਤੱਕ? ਤੁਸੀਂ ਸਵੇਰ ਦੇ ਇੱਥੇ ਲੱਗੇ ਹੋਏ ਹੋ। ਹਾਂਜੀ, ਸੋ ਆਪਣੀਆਂ ਬੈਕ ਟੂ ਬੈਕ ਅਪਾਇੰਟਮੈਂਟਸ ਸੀਗੀਆਂ ਹੁਣ ਤੱਕ ਆਲਮੋਸਟ ਲਾਈਕ ਆਪਣੀਆਂ 15 to 20 ਰਜਿਸਟ੍ਰੇਸ਼ਨਸ ਹੋ ਚੁੱਕੀਆਂ ਨੇ, ਤੇ ਆਪਣੀਆਂ ਅਪਕਮਿੰਗ ਅਪਾਇੰਟਮੈਂਟਸ ਵੀ ਹੈਗੀਆਂ ਨੇ। ਆਪਾਂ ਅੰਟਿਲ 5 or 6 o'clock ਤੱਕ ਹੈਗੇ ਆ, ਤੇ ਆਪਾਂ ਸਾਰੇ ਜਿਹੜੇ ਵੀ 18 ਤੋਂ ਉੱਪਰ ਹੈਗੇ ਨੇ ਆਪਾਂ ਉਹਨਾਂ ਦਾ ਟੈਸਟ ਕਰ ਰਹੇ ਹਾਂ ਅੱਜ। ਤੇ ਜਿਹੜੇ ਵੀ ਰਹਿ ਜਾਣਗੇ, ਆਪਣਾ ਕਲੀਨਿਕ ਹੈਗਾ, ਜਿੱਦਾਂ ਆਪਣੇ ਕਲੀਨਿਕ 'ਚ ਵੀ ਆ ਸਕਦੇ ਨੇ, ਆਪਾਂ ਕੱਲ੍ਹ ਉਹਨਾਂ ਦੀ ਵੀ ਅਪਾਇੰਟਮੈਂਟਸ ਬੁੱਕ ਕਰ ਸਕਦੇ ਹਾਂ, ਉੱਥੇ ਆ ਕੇ ਉਹ ਆਪਣਾ ਟੈਸਟ ਕਰਵਾ ਸਕਦੇ ਨੇ। ਜਿੱਦਾਂ ਕਿ ਸੀਨੀਅਰਸ ਨੂੰ ਜ਼ਿਆਦਾ ਜ਼ਰੂਰਤ ਹੁੰਦੀ ਆ ਹੀਅਰਿੰਗ ਟੈਸਟ ਦੀ, ਉਹਨਾਂ ਨੂੰ ਹੀਅਰਿੰਗ ਕੰਸਰਨ ਹੁੰਦਾ ਏਜ ਦੇ ਨਾਲ, ਤਾਂ ਆਪਾਂ ਉਹਨਾਂ ਦਾ ਟੈਸਟ ਕਰ ਰਹੇ ਹਾਂ। ਜਿਨ੍ਹਾਂ ਨੂੰ ਜ਼ਰੂਰਤ ਹੈਗੀ ਆ ਤਾਂ ਹੀਅਰਿੰਗ ਏਡਸ ਵੀ ਆਪਾਂ ਪ੍ਰੋਵਾਈਡ ਕਰਦੇ ਹਾਂ ਉਹਨਾਂ ਨੂੰ। ਸੋ ਕਿੱਦਾਂ ਦੀਆਂ ਸਰਵਿਸਿਜ਼ ਤੁਸੀਂ ਪ੍ਰੋਵਾਈਡ ਕਰਦੇ ਹੋ? ਸੋ ਆਪਾਂ ਪਹਿਲਾਂ ਟੈਸਟ ਕਰਦੇ ਹਾਂ, ਜਿੱਦਾਂ ਜੇ ਉਹਨਾਂ ਨੂੰ ਕੋਈ ਵੀ ਹੀਅਰਿੰਗ ਕੰਸਰਨ ਹੁੰਦਾ ਦੈਨ ਆਪਾਂ ਉਹਨਾਂ ਨੂੰ ਹੀਅਰਿੰਗ ਏਡਸ ਬਾਰੇ ਡਿਸਕਸ ਕਰਦੇ ਹਾਂ। ਜਿਹੜੇ ਉਹਨਾਂ ਦੇ ਡਿਪੈਂਡਸ ਔਨ ਦੀ ਹੀਅਰਿੰਗ ਲਾਸ, ਵੀ ਉਹਨਾਂ ਦਾ ਕਿੰਨਾ ਲਾਸ ਹੈਗਾ। ਸੋ ਉਸ ਤੋਂ ਬਾਅਦ ਈਵਨ ਆਪਾਂ ਅਡਲਟਸ ਦਾ ਵੀ, ਕਈ ਵਾਰ ਜਿਨ੍ਹਾਂ ਨੂੰ ਟਿਨਾਈਟਸ ਹੁੰਦਾ, ਕੰਨ ਦੇ ਵਿੱਚ ਆਵਾਜ਼ਾਂ ਆਉਂਦੀਆਂ ਨੇ, ਸੋ ਉਸ ਦੇ ਅਕੋਰਡਿੰਗਲੀ ਆਪਾਂ ਉਹਨਾਂ ਨੂੰ ਰੈਕਮੈਂਡ ਕਰਦੇ ਹਾਂ ਰਿਜ਼ਲਟਸ ਦੇ ਅਕੋਰਡਿੰਗ। ਸੋ ਆਪਾਂ ਜਿੱਦਾਂ ਉਹਨਾਂ ਦਾ ਟੈਸਟ ਕਰਦੇ ਹਾਂ ਤੇ ਰਿਜ਼ਲਟਸ ਦੇ ਅਕੋਰਡਿੰਗਲੀ ਆਪਾਂ ਉਹਨਾਂ ਨੂੰ ਰੈਕਮੈਂਡ ਕਰਦੇ ਹਾਂ ਵੀ ਕੀ ਅੱਗੇ ਕੀ ਕਰਨਾ ਚਾਹੀਦਾ। ਤੇ ਈਵਨ ਸੀਨੀਅਰਸ ਦਾ ਵੀ ਆਪਾਂ ਅੱਗੇ ਉਹਨਾਂ ਦੀ ਐਪਲੀਕੇਸ਼ਨ ਫਿਲ ਆਊਟ ਕਰਨ ਦੇ ਵਿੱਚ ਵੀ ਹੈਲਪ ਕਰਦੇ ਹਾਂ, ਜਿਹਦੇ ਵਿੱਚ ਉਹਨਾਂ ਨੂੰ ਗਵਰਨਮੈਂਟ ਫੰਡਡ ਹੀਅਰਿੰਗ ਏਡਸ ਮਿਲ ਸਕਦੀਆਂ ਨੇ। ਉਹਦੀਆਂ ਵੀ ਕੁਝ ਰਿਕੁਆਇਰਮੈਂਟਸ ਹੁੰਦੀਆਂ ਨੇ, ਉਹ ਆਪਾਂ ਉਹਨਾਂ ਨਾਲ ਡਿਸਕਸ ਕਰਾਂਗੇ ਜਦੋਂ ਉਹਨਾਂ ਟੈਸਟ ਕਰਾਂਗੇ ਰਿਜ਼ਲਟਸ ਦੇ ਅਕੋਰਡਿੰਗ। ਉਸ ਤੋਂ ਬਾਅਦ ਸੋ ਇਸ ਦੇ ਵਾਸਤੇ ਕੋਈ ਡਾਕੂਮੈਂਟ ਦੀ ਲੋੜ ਹੁੰਦੀ ਕਿ ਇਹ ਵਾਲੀਆਂ ਸਰਵਿਸਿਜ਼ ਲੈਣ ਦੇ ਲਈ, ਜਾਂ ਫਿਰ ਕੋਈ ਵੀ ਲੈ ਸਕਦਾ ਹੈ? ਸੋ ਜਿਹੜੀ ਇਹ ਵਾਲੀ ਸਰਵਿਸਿਜ਼ ਹੁੰਦੀਆਂ ਨੇ, ਸਪੈਸ਼ਲੀ ਜਿਹੜੇ ਆਪਣੇ ਸੀਨੀਅਰਸ ਹੁੰਦੇ ਨੇ, ਲੋ ਇਨਕਮ ਹੁੰਦੇ ਨੇ, ਪਰਮਨੈਂਟ ਰੈਜ਼ੀਡੈਂਟ ਹੋਣੇ ਚਾਹੀਦੇ ਨੇ, ਇੱਥੇ ਸਿਟੀਜ਼ਨ ਹੋਣ, ਉਹਨਾਂ ਲਈ ਹੁੰਦੀਆਂ ਨੇ, ਜਿੱਦਾਂ ਗਵਰਨਮੈਂਟ ਉਹਨਾਂ ਨੂੰ ਪ੍ਰੋਵਾਈਡ ਕਰਦੀਆਂ ਨੇ। ਤੇ ਇਹਦੇ ਲਈ ਕੁਝ ਰਿਕੁਆਇਰਮੈਂਟਸ ਹੁੰਦੀਆਂ ਨੇ ਵੀ ਉਹ ਇੱਥੇ ਟੈਕਸ ਫਾਈਲ ਕਰਦੇ ਹੋਣੇ ਚਾਹੀਦੇ ਨੇ, ਲੋ ਇਨਕਮ ਹੋਣੇ ਚਾਹੀਦੇ ਨੇ, ਫਿਰ ਉਹਨਾਂ ਨੂੰ 100% ਅਪਰੂਵਲ ਹੁੰਦੀ ਆ, ਕੁਝ ਵੀ ਪੇ ਨਹੀਂ ਕਰਨਾ ਪੈਂਦਾ ਹੁੰਦਾ। ਸੋ ਇਹ ਵਾਲੇ ਬੈਨੀਫਿਟਸ ਹੈਗੇ ਆ ਜਿਹੜੇ ਉਹਨਾਂ ਨੂੰ ਮਿਲ ਸਕਦੇ ਨੇ। ਬਾਕੀ ਜਿਹੜੇ ਵਿਜ਼ਿਟਰਸ ਨੇ ਜਾਂ ਸੁਪਰ ਵੀਜ਼ਾ ਤੇ ਹੈਗੇ ਨੇ, ਨੋ ਡਾਊਟ ਉਹ ਵੀ ਹੀਅਰਿੰਗ ਏਡਸ ਲੈ ਸਕਦੇ ਨੇ। ਉਹ ਉਹਨਾਂ ਲਈ ਲਾਈਕ ਪ੍ਰਾਈਵੇਟ ਪਰਚੇਜ਼ ਹੁੰਦਾ, ਉਹਨਾਂ ਲਈ ਕੋਈ ਪ੍ਰੋਗਰਾਮ ਨਹੀਂ ਹੁੰਦਾ ਹੈਗਾ। ਸੋ ਜੇਕਰ ਕੋਈ ਤੁਹਾਨੂੰ ਕਾਲ ਕਰਦਾ ਸਰਵਿਸਿਜ਼ ਲੈਣਾ ਚਾਹੁੰਦਾ ਗਾ, ਪਰ ਉਹ ਨਹੀਂ ਤੁਹਾਡੇ ਕਲੀਨਿਕ ਪਹੁੰਚ ਸਕਦੇ, ਸੋ ਕੀ ਤੁਸੀਂ ਉਹਨਾਂ ਦੇ ਘਰ ਜਾ ਕੇ ਵੀ ਉਹਨਾਂ ਦੀ ਹੈਲਪ ਕਰਦੇ ਹੋ? ਹਾਂਜੀ, ਹੁਣ ਆਪਣਾ ਅਸੀਂ ਮੋਬਾਈਲ ਕਲੀਨਿਕ ਸਟਾਰਟ ਕੀਤਾ। ਆਪਾਂ ਉਹਨਾਂ ਨੂੰ ਘਰੇ ਅਪਰੋਚ ਕਰਦੇ ਹਾਂ, ਜਿਹੜੇ ਕਈ ਵਾਰ ਮੋਬਿਲਿਟੀ ਕੰਸਰਨ ਹੁੰਦਾ, ਫਿਰ ਉਹ ਸਾਨੂੰ ਰੀਚ ਆਊਟ ਕਰਦੇ ਨੇ, ਫਿਰ ਆਪਾਂ ਉਹਨਾਂ ਦੇ ਘਰੇ ਜਾ ਕੇ ਵੀ ਟੈਸਟ ਕਰਦੇ ਹਾਂ। ਜੀ ਬਿਲਕੁਲ, ਥੈਂਕ ਯੂ ਸੋ ਮਚ, ਤੇ ਥੈਂਕ ਯੂ ਤੁਹਾਡਾ, ਤੁਸੀਂ ਅੱਜ ਬਹੁਤ ਸੋਹਣਾ ਉਪਰਾਲਾ ਕਰ ਰਹੇ ਹੋ। ਥੈਂਕ ਯੂ ਜੀ। ਥੈਂਕ ਯੂ। ਸੋ ਇਸ ਵੇਲੇ ਅਸੀਂ ਬੈਠੇ ਹਾਂ ਜੀ ਪ੍ਰਾਈਮ ਹੀਅਰਿੰਗ ਕਲੀਨਿਕ ਦੀ ਮੋਬਾਈਲ ਕਲੀਨਿਕ ਦੇ ਵਿੱਚ, ਜੋ ਕਿ ਤੁਹਾਡੇ ਘਰ ਪਹੁੰਚ ਕੇ ਤੁਹਾਡਾ ਜਿਹੜਾ ਕੰਨਾਂ ਦਾ ਟੈਸਟ ਕਰ ਸਕਦੀ ਹੈ। ਸੋ ਰੀਤ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਸਾਨੂੰ ਆਪਣੀ ਮੋਬਾਈਲ ਕਲੀਨਿਕ ਦੇ ਵਿੱਚ ਇੰਟਰਵਿਊ ਲਈ ਸੱਦਿਆ, ਉਹਦੇ ਲਈ ਵੀ ਥੈਂਕ ਯੂ ਸੋ ਮਚ। ਥੈਂਕ ਯੂ, ਤੁਸੀਂ ਆਏ ਕਵਰ ਕਰਨ ਲਈ, ਥੈਂਕ ਯੂ ਅਗੇਨ ਜੀ। ਤੇ ਰੀਤ ਜੀ, ਆਪਾਂ ਗੱਲ ਕਰਦੇ ਹਾਂ ਹੀਅਰਿੰਗ ਟੈਸਟ ਦੀ। ਸੋ ਜਿਹੜਾ ਵੀ ਬੰਦਾ ਤੁਹਾਡੀ ਮੋਬਾਈਲ ਕਲੀਨਿਕ ਦੇ ਵਿੱਚ ਆਉਂਦਾ ਆ, ਸੋ ਉਹ ਹੀਅਰਿੰਗ ਟੈਸਟ ਕਰਵਾ ਸਕਦਾ ਹੈ ਜੀ, ਤੇ ਉਹਦੇ ਲਈ ਐਲੀਜੀਬਿਲਟੀ ਕੀ ਹੈ? ਸੋ ਕੋਈ ਵੀ ਹੀਅਰਿੰਗ ਟੈਸਟ ਕਰਾਉਣ ਲਈ, ਚਾਹੇ ਤੁਸੀਂ ਮੋਬਾਈਲ ਸਰਵਿਸਿਜ਼ ਲੈ ਰਹੇ ਹੋ, ਚਾਹੇ ਤੁਸੀਂ ਇਨ ਪਰਸਨ ਕਲੀਨਿਕ ਦੇ ਵਿੱਚ ਆ ਕੇ ਕਰਵਾ ਰਹੇ ਹੋ, ਐਨੀਬਡੀ ਹੂ ਇਜ਼ 18 years ਐਂਡ ਅਬਵ ਉਹ ਸਾਡੇ ਕੋਲੇ ਕੰਨਾਂ ਦੇ ਟੈਸਟ ਕਰਵਾ ਸਕਦੇ ਆ। ਸੋ ਕਿਸੇ ਵੀ ਤਰ੍ਹਾਂ ਦੀ ਰਿਕੁਆਇਰਮੈਂਟ ਹੋਵੇ ਉਹਨਾਂ ਦੀ, ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਹੈ, ਜੌਬ ਰਿਕੁਆਇਰਮੈਂਟ ਹੋਵੇ, RCMP, ਕੈਲਗਰੀ ਪੁਲਿਸ, ਮਿਲਟਰੀ ਸਰਵਿਸਿਜ਼, ਕਿਸੇ ਵੀ ਲਈ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਉਹ ਟੈਸਟ ਕਰਵਾ ਸਕਦੇ ਹੋ। ਸੀਨੀਅਰਸ ਕਰਵਾ ਸਕਦੇ ਆ। ਐਨੀ ਕੰਸਰਨ ਜਿਹੜਾ ਤੁਹਾਨੂੰ ਲੱਗਦਾ, ਐਨੀਬਡੀ ਹੂ ਇਜ਼ 18 years ਐਂਡ ਅਬਵ ਉਹ ਕਰਵਾ ਸਕਦੇ ਆ ਸਾਡੇ ਕੋਲੇ ਜੀ। ਤੇ ਹੀਅਰਿੰਗ ਲਾਸ ਜਿਹੜਾ, ਆਪਾਂ ਉਹਦੇ ਸਿੰਪਟਮਸ ਕਈ ਵਾਰੀ ਸਾਨੂੰ ਪਤਾ ਹੀ ਨਹੀਂ ਵੀ ਕੀ ਸਿੰਪਟਮਸ ਨੇ, ਆਪਾਂ ਨਜ਼ਰਅੰਦਾਜ਼ ਕਰਦੇ ਨੇ, ਸਪੈਸ਼ਲੀ ਆਪਣੀ ਕਮਿਊਨਿਟੀ ਦੇ ਵਿੱਚ। ਸੋ ਥੋੜਾ ਜਿਹਾ ਦੱਸੋ ਵੀ ਸਿੰਪਟਮਸ ਕੀ ਹੁੰਦੇ ਨੇ ਜਦੋਂ ਤੁਹਾਡਾ ਜਿਹੜੇ ਕੰਨਾਂ ਦੀ ਜਿਹੜੀ ਸੁਣਨ ਦੀ ਸ਼ਕਤੀ ਹੈ ਕਿਵੇਂ ਹੌਲੀ-ਹੌਲੀ ਘਟਦੀ ਹੈ? ਸੋ ਅਰਲੀ ਹੀਅਰਿੰਗ ਲਾਸ ਸਿੰਪਟਮਸ ਇਹੀ ਹੁੰਦੇ ਆ ਕਿ ਤੁਹਾਨੂੰ ਬਾਕੀਆਂ ਦੀ ਜਿਹੜੀ ਗੱਲ ਆ ਉਹ ਸਮਝ ਘੱਟ ਆਉਣ ਲੱਗ ਜਾਂਦੀ ਹੈ, ਕਲੈਰਿਟੀ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ, ਤੁਹਾਨੂੰ ਗੱਲ ਕਈ ਵਾਰੀ 2 ਵਾਰੀ ਪੁੱਛਣੀ ਪੈਂਦੀ ਹੈ, ਜਾਂ ਫਿਰ ਤੁਹਾਨੂੰ ਪ੍ਰੈਸ਼ਰਾਈਜ਼ ਕਰਨਾ ਪੈਂਦਾ ਆਪਣਾ ਬ੍ਰੇਨ ਕਿ ਵੀ ਕੀ ਗੱਲ ਕਹੀ ਹੋਣੀ ਕਿਸੇ ਨੇ। ਜਾਂ ਫਿਰ ਸਾਈਨਸ ਇਹ ਹੋ ਸਕਦੇ ਕਿ ਤੁਹਾਨੂੰ ਟੀਵੀ ਦਾ ਵੋਲਿਊਮ ਹੈ ਬਾਕੀਆਂ ਦੇ ਕੰਪੈਰੀਟਿਵਲੀ ਜ਼ਿਆਦਾ ਚਾਹੀਦਾ, ਜਾਂ ਟਿਨਾਈਟਸ, ਤੁਹਾਡੇ ਕੰਨਾਂ 'ਚ ਰਿੰਗਿੰਗ ਬਜ਼ਿੰਗ ਸਾਊਂਡਸ ਆਉਂਦੀਆਂ। ਟਿਨਾਈਟਸ ਤੇ ਹੀਅਰਿੰਗ ਲਾਸ ਇਹ ਦੋਵਾਂ ਦਾ ਕੰਬੀਨੇਸ਼ਨ ਨਾਲ ਚੱਲਦਾ ਹੈ। ਇਹ ਜੇ ਕਿਸੇ ਨੂੰ ਮੰਨ ਲਓ ਰਿੰਗਿੰਗ ਬਜ਼ਿੰਗ ਨੇ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਹੀਅਰਿੰਗ ਲਾਸ ਵੀ ਹੈਗਾ। ਸੋ ਮਲਟੀਪਲ ਰੀਜ਼ਨਸ ਹੋ ਸਕਦੇ ਆ ਜੀ। ਤੇ ਆਪਣੀ ਕਮਿਊਨਿਟੀ ਦੇ ਵਿੱਚ ਕਈ ਵਾਰੀ ਆਪਾਂ ਦੇਖਦੇ ਹਾਂ, ਆਪਣੇ ਪੇਰੈਂਟਸ ਹੋ ਗਏ ਜਾਂ ਜਿਹੜੇ ਉਹਨਾਂ ਦੇ ਏਜ ਗਰੁੱਪ ਦੇ ਲੋਕ ਨੇ, ਉਹ ਫੋਨ ਤੇ ਜਦੋਂ ਰੀਲਸ ਦੇਖਦੇ ਨੇ ਜਾਂ ਵੀਡੀਓਜ਼ ਦੇਖਦੇ ਨੇ ਤਾਂ ਬਹੁਤ ਉੱਚੀ ਆਵਾਜ਼ ਦੇ ਵਿੱਚ ਦੇਖਦੇ ਨੇ ਐਸ ਕੰਪੇਅਰ ਟੂ ਜਿਹੜੀ ਯੰਗ ਜਨਰੇਸ਼ਨ ਹੈ।
ਸੋ ਤੁਹਾਨੂੰ ਲੱਗਦਾ ਉਹ ਵੀ ਇੱਕ ਕਾਰਨ ਹੋ ਸਕਦਾ ਵੀ ਉਹਨਾਂ ਨੂੰ ਥੋੜਾ ਸੁਣਦਾ ਘੱਟ ਹੈ ਤਾਂ ਕਰਕੇ ਹੁਣ ਉਹ ਵੋਲਿਊਮ ਇੰਨੀ ਅਪ ਕਰਦੇ ਨੇ? 100% ਕਿਉਂਕਿ ਜਦੋਂ ਸੁਣਨਾ ਘੱਟ ਹੋ ਜਾਂਦਾ ਦੇ ਡੋਂਟ ਰੀਅਲਾਈਜ਼ ਕਿ ਸਾਨੂੰ ਹੁਣ ਸੁਣਦਾ ਘੱਟ ਹੈ। ਉਹ ਮੋਬਾਈਲ ਨੂੰ ਪਹਿਲਾਂ ਸਪੀਕਰ ਤੇ ਲਾ ਲੈਂਦੇ ਆ, ਫਿਰ ਸਪੀਕਰ ਦਾ ਵੋਲਿਊਮ ਵਧਾਉਂਦੇ ਜਾਂਦੇ ਆ, ਫਿਰ ਇੱਕ ਪੁਆਇੰਟ ਤੇ ਆ ਕੇ ਸਪੀਕਰ ਦਾ ਫੁੱਲ ਵੋਲਿਊਮ ਹੋ ਜਾਂਦਾ। ਦੈਨ ਯੂ ਮਾਈਟ ਹੈਵ ਸੀਨ ਪੀਪਲ ਦੇ ਵਿਲ ਸਟਾਰਟ ਟੂ ਡੂ ਦਿਸ, ਕੰਨ ਦੇ ਨੇੜੇ ਲਾ ਲੈਣ। ਇਹ ਸਾਰੇ ਤੁਹਾਡੇ ਸਾਈਨਸ ਨੇ ਕਿ ਤੁਹਾਨੂੰ ਕੰਨਾਂ ਦੀ ਪ੍ਰੋਬਲਮ ਹੈਗੀ ਆ, ਬਟ ਉਹਨੂੰ ਰੀਅਲਾਈਜ਼ ਕਰਨ ਲਈ ਉਹ ਬਹੁਤ ਟਾਈਮ ਲਾ ਦਿੰਦੇ ਆ। ਉਹਨਾਂ ਨੂੰ ਲੱਗਦਾ ਕਿ ਨਹੀਂ ਸਾਨੂੰ ਫੋਨ ਸਪੀਕਰ ਤੇ ਲਾ ਕੇ ਸੁਣ ਜਾਂਦਾ ਹੈ, ਗੱਲ 2 ਵਾਰੀ ਪੁੱਛ ਲਈਦੀ ਆ ਸੁਣ ਜਾਂਦੀ ਆ। ਬਟ ਪਹਿਲਾਂ ਵੀ ਮੈਂ ਬਹੁਤ ਵਾਰੀ ਦੱਸਿਆ, ਜਿੱਦਾਂ ਪਤਾ ਹੀ ਆ ਸਾਰਿਆਂ ਨੂੰ ਕਿ ਕੰਨਾਂ ਦੀਆਂ ਕੀ ਪ੍ਰੋਬਲਮਸ ਨੇ, ਕੀ ਅਰਲੀ ਸਾਈਨਸ ਨੇ, ਪਰ ਇੱਕ ਬੇਸਲਾਈਨ ਤੁਹਾਡੇ ਕੋਲੇ ਹੋਣੀ ਬਹੁਤ ਜ਼ਰੂਰੀ ਆ। ਤੁਸੀਂ ਆਪਣਾ ਕੰਨਾਂ ਦਾ ਟੈਸਟ ਕਰਵਾਓ, ਤੁਹਾਡੇ ਕੋਲੇ ਬੇਸਲਾਈਨ ਹੈ ਕਿ ਅਸੀਂ ਕਿੱਥੇ ਸਟੈਂਡ ਕਰਦੇ ਹਾਂ, ਸਾਨੂੰ ਕਿਹੜੀਆਂ ਚੀਜ਼ਾਂ ਤੋਂ ਧਿਆਨ ਰੱਖਣਾ ਚਾਹੀਦਾ ਤਾਂ ਕਿ ਤੁਹਾਡਾ ਹੀਅਰਿੰਗ ਲਾਸ ਜਿਹੜਾ ਉਹ ਅੱਗੇ ਨਾ ਵੱਧ ਸਕੇ। ਜੀ, ਤੇ ਜਿਹੜੇ ਟੈਸਟ ਨਹੀਂ ਕਰਵਾਉਂਦੇ ਸੋ ਆਪਾਂ ਇਗਨੋਰ ਕਰਦੇ ਰਹਿੰਦੇ ਆ ਸਿੰਪਟਮਸ ਨੂੰ, ਕਿ ਉਹਦਾ ਆਪਣੇ ਦਿਮਾਗ ਤੇ ਵੀ ਅਸਰ ਪੈਂਦਾ ਹੈ ਵੀ ਜਿਹੜੀ ਆਪਣੀ ਮੈਮਰੀ ਲਾਸ ਹੈ ਉਹ ਵੀ ਹੀਅਰਿੰਗ ਲਾਸ ਦੇ ਨਾਲ ਕਨੈਕਟਡ ਹੈ, ਜਾਂ ਫਿਰ ਜਿਵੇਂ ਜਦੋਂ ਥੋੜਾ ਜਿਹਾ ਏਜ ਵੱਧ ਜਾਂਦੀ ਹੈ ਡਿਮੈਂਸ਼ੀਆ ਵੀ ਹੀਅਰਿੰਗ ਲਾਸ ਦੇ ਨਾਲ ਰਿਲੇਟਡ ਹੈ? ਸੋ ਇਹ ਚੀਜ਼ਾਂ ਜ਼ਿਆਦਾ ਕਾਮਨ ਨੇ ਸੀਨੀਅਰਸ ਦੇ ਵਿੱਚ। ਜਿੱਦਾਂ ਏਜਿੰਗ ਪ੍ਰੋਸੈਸ ਹੁੰਦਾ ਤੇ ਉਹ ਆਪਣਾ ਹੀਅਰਿੰਗ ਟੈਸਟ ਨਹੀਂ ਕਰਾਉਂਦੇ, ਹੀਅਰਿੰਗ ਏਡਸ ਨਹੀਂ ਲਾਉਂਦੇ, ਤਾਂ 100% ਬ੍ਰੇਨ ਤੇ ਇਫੈਕਟ ਪਾਉਂਦਾ, ਜਿਹਦੇ ਨਾਲ ਕੋਗਨੈਟਿਵ ਡਿਕਲਾਈਨ, ਡਿਮੈਂਸ਼ੀਆ ਇਦਾਂ ਦੀਆਂ ਪ੍ਰੋਬਲਮਸ ਆਉਂਦੀਆਂ ਨੇ। ਜਿਹੜੇ ਕੋਈ ਜਿੱਦਾਂ ਐਡਲਟਸ ਹੁੰਦੇ ਆ ਉਹ ਹੀਅਰਿੰਗ ਟੈਸਟ ਨਹੀਂ ਕਰਾਉਂਦੇ, ਉਹਨਾਂ ਦਾ ਪਹਿਲਾ ਸਿੰਪਟਮ ਉਹਨਾਂ ਨੂੰ ਇਹੀ ਆਉਂਦਾ ਕਿ ਕੰਨ ਕਈ ਵਾਰੀ ਹੈਵੀ ਲੱਗਦਾ ਜਾਂ ਟਿਨਾਈਟਸ ਹੋ ਜਾਂਦਾ, ਜਾਂ ਕਈ ਵਾਰੀ ਲੱਗਦਾ ਕਿ ਘੱਟ ਗੱਲ ਦੀ ਸਮਝ ਜਾਂ ਸੁਣਨ ਦੀ ਪ੍ਰੋਬਲਮ ਆ ਰਹੀ ਆ। ਉਹ ਕਿਤੇ ਨਾ ਕਿਤੇ ਕਨੈਕਸ਼ਨ ਬ੍ਰੇਨ ਨਾਲ ਤਾਂ ਹੈਗਾ ਹੀ ਆ, ਬਟ ਜ਼ਿਆਦਾ ਕਨੈਕਸ਼ਨ ਜਿਹੜਾ ਬ੍ਰੇਨ ਨਾਲ ਫੀਲ ਹੁੰਦਾ ਉਹ ਜ਼ਿਆਦਾ ਸੀਨੀਅਰਸ ਨੂੰ ਜ਼ਿਆਦਾ ਫੀਲ ਹੁੰਦਾ। ਠੀਕ ਹੈ ਜੀ, ਇਹ ਸੀਗੇ ਨੈਚੁਰਲ ਪ੍ਰੋਸੈਸ, ਜਿਵੇਂ ਤੁਹਾਡਾ ਖੁਦ ਕੰਨਾਂ ਦੀ ਜਿਹੜੀ ਸੁਣਨ ਦੀ ਸ਼ਕਤੀ ਏਜ ਦੇ ਨਾਲ ਜਿਹੜੀ ਘਟਦੀ ਹੈ। ਹੋਰ ਵੀ ਕੋਈ ਆਪਾਂ ਕੋਈ ਅਜਿਹੀਆਂ ਗਲਤੀਆਂ ਕਰਦੇ ਆ ਜਿਹੜੀ ਸਪੈਸ਼ਲੀ ਯੰਗ ਜਨਰੇਸ਼ਨ ਹੈ, ਜਿਵੇਂ ਹੈੱਡਫੋਨਸ ਲਾ ਕੇ ਬੈਠੇ ਰਹਿੰਦੇ ਨੇ, ਸੋ ਆਪਣੀਆਂ ਕੋਈ 2-3 ਤੁਸੀਂ ਗਲਤੀਆਂ ਦੱਸੋਗੇ ਜਿਹਦੇ ਨਾਲ ਅਸੀਂ ਆਪਣੇ ਕੰਨਾਂ ਨੂੰ ਨੁਕਸਾਨ ਪਹੁੰਚਾ ਰਹੇ ਹਾਂ ਡੇਲੀ ਬਟ ਸਾਨੂੰ ਪਤਾ ਵੀ ਨਹੀਂ ਲੱਗ ਰਿਹਾ? ਸੋ ਜਿਵੇਂ ਅੱਜ ਹੀ ਮੇਰੇ ਕੋਲੇ ਕਾਫੀ ਅਡਲਟ ਕਲਾਇੰਟ ਸੀਗੇ ਜਿਨ੍ਹਾਂ ਨੇ ਕਿਊਟਿਪ ਯੂਜ਼ ਕੀਤੇ ਹੋਏ ਸੀ, ਐਂਡ ਕਿਊਟਿਪ ਕਾਫੀ ਹਾਰਸ਼ਲੀ ਯੂਜ਼ ਕੀਤੇ ਹੋਏ ਸੀਗੇ। ਸੋ ਕਿਊਟਿਪ ਕੰਨਾਂ ਲਈ ਨਹੀਂ ਬਣਿਆ, ਕਿਊਟਿਪ ਇਜ਼ ਅ ਬਿਊਟੀ ਪ੍ਰੋਡਕਟ। ਉਹ ਕੰਨਾਂ ਲਈ ਆਪਾਂ ਉਹਨੂੰ ਯੂਜ਼ ਕਰਨਾ ਸਟਾਰਟ ਕਰਤਾ, ਰਾਈਟ, ਕਿ ਕੰਨ ਸਾਫ਼ ਹੋ ਜਾਂਦਾ, ਉਹਦੇ ਤੇ ਮੈਲ ਲੱਗ ਗਈ, ਉਹ ਸਾਡੇ ਕੰਨਾਂ 'ਚ ਮੈਲ ਆ ਅਸੀਂ ਸਾਫ਼ ਕਰ ਲਈ। ਨੋ, ਸੋ ਕਿਊਟਿਪ ਨਹੀਂ ਯੂਜ਼ ਕਰਨਾ ਚਾਹੀਦਾ ਹੈਗਾ ਬਿਨਾਂ ਡਾਕਟਰ ਦੀ ਸਲਾਹ ਤੋਂ, ਜਾਂ ਕੰਨ ਪ੍ਰੋਫੈਸ਼ਨਲ ਨੂੰ ਦਿਖਾਏ ਬਿਨਾਂ ਕੰਨਾਂ 'ਚ ਕੋਈ ਤੇਲ ਪਾਣੀ ਇੱਦਾਂ ਦੀ ਕੋਈ ਚੀਜ਼ ਤੁਹਾਨੂੰ ਨਹੀਂ ਪਾਉਣੀ ਚਾਹੀਦੀ ਹੈਗੀ, ਰਾਈਟ। ਜੇ ਤੁਹਾਡੇ ਕੰਨਾਂ 'ਚ ਵੈਕਸ ਬਣਦੀ ਆ ਤਾਂ ਉਹਨੂੰ ਕਲੀਨ ਕਰਵਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਬਾਕੀ ਹੈਡਫੋਨਸ, ਈਅਰਪੋਡਸ, ਉਹਦਾ ਜਿੱਦਾਂ ਪਹਿਲਾਂ ਵੀ ਮੈਂ ਦੱਸਿਆ 60-60 ਰੂਲ ਹੈ ਕਿ ਤੁਸੀਂ ਜੇ ਜ਼ਿਆਦਾ ਟਾਈਮ ਤੁਹਾਨੂੰ ਲੋੜ ਪੈਂਦੀ ਆ, ਮੰਨ ਲਓ ਤੁਹਾਡੀ ਵਰਕ ਰਿਕੁਆਇਰਮੈਂਟ ਆ ਜਾਂ ਤੁਹਾਡਾ ਆਪਣਾ ਤੁਹਾਨੂੰ ਲੱਗਦਾ ਕਿ ਮੈਨੂੰ ਲੋੜ ਪੈਂਦੀ ਆ ਲਾਉਣ ਦੀ, ਐਵਰੀ 60 ਮਿੰਟਸ ਬ੍ਰੇਕ ਲਓ। 60% ਵੋਲਿਊਮ ਤੋਂ ਜ਼ਿਆਦਾ ਨਾ ਉਹਨਾਂ ਨੂੰ ਸੁਣੋ ਤੇ ਐਵਰੀ 60 ਮਿੰਟਸ ਕੰਨਾਂ ਨੂੰ ਬ੍ਰੇਕ ਦਿਓ ਤੇ ਫਿਰ ਆਪਣੇ ਹੈਡਫੋਨ ਜਾਂ ਈਅਰਪੋਡਸ ਤੁਸੀਂ ਯੂਜ਼ ਕਰ ਸਕਦੇ ਜੀ। ਜਿਹੜਾ ਇੱਕ ਨੋਇਸ ਕੈਂਸਲੇਸ਼ਨ ਵਾਲਾ ਫੀਚਰ ਆ ਉਹ ਤੁਹਾਨੂੰ ਲੱਗਦਾ ਸਹੀ ਹੈ ਕਿ ਉਹਦੇ ਨਾਲ, ਕਿਉਂਕਿ ਬਿਲਕੁਲ ਹੀ ਨਹੀਂ ਬਾਹਰ ਦਾ ਕੁਝ ਸੁਣਦਾ, ਤੁਹਾਡੇ ਕੰਨ ਪੂਰੇ ਪੈਕਡ ਹੋ ਜਾਂਦੇ ਨੇ, ਕਈਆਂ ਨੇ ਉੱਚੀ ਆਵਾਜ਼ ਦੇ ਵਿੱਚ ਗਾਣੇ ਲਗਾਏ ਹੁੰਦੇ ਨੇ, ਉਹ ਜ਼ਿਆਦਾ ਖਤਰਨਾਕ ਹੈ ਤੁਹਾਡੇ ਅਕੋਰਡਿੰਗ ਜਿਹੜਾ ਨੋਇਸ ਕੈਂਸਲੇਸ਼ਨ ਹੈ? ਯੈਸ, ਇਹਦੇ ਬਾਰੇ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਉਹ ਨੋਇਸ ਕੈਂਸਲੇਸ਼ਨ ਤਾਂ ਹੈਗੀ ਆ, ਪਰ ਉਹ ਜਿਹੜੀ ਤੁਸੀਂ ਦੇਖੋਗੇ ਉਹ ਹੈ ਵੀ ਸਿਰਫ ਈਅਰਪੋਡਸ ਦੇ ਵਿੱਚ। ਉਹ ਜਿਹੜੇ ਪਹਿਲਾਂ ਵਾਲੇ ਆਪਣੇ ਵਾਇਰਡ ਆਉਂਦੇ ਸੀ ਉਹਨਾਂ ਵਿੱਚ ਨਹੀਂ ਸੀਗਾ। ਸੋ ਈਅਰਪੋਡਸ ਉੱਪਰੋਂ ਨੋਇਸ ਕੈਂਸਲੇਸ਼ਨ ਉਹ ਤੁਹਾਡੇ ਕੰਨਾਂ ਦੇ ਬਹੁਤ ਕਲੋਜ਼ਲੀ ਜਾ ਕੇ ਰੇਜ਼ ਦੇ ਰਿਹਾ, ਉਹ ਤੁਹਾਡੇ ਕੰਨਾਂ ਨੂੰ ਕਿਤੇ ਨਾ ਕਿਤੇ ਡੈਮੇਜ ਕਰ ਹੀ ਰਿਹਾ, ਰਾਈਟ। ਸੋ ਜ਼ਿਆਦਾ ਟਾਈਮ ਵੈਸੇ ਵੀ ਜਿੱਦਾਂ ਤੁਸੀਂ ਕਿਹਾ ਕਿ ਉਹ ਕੰਨ ਪੈਕ ਹੋ ਜਾਂਦੇ ਆ, ਬਾਹਰਲੀ ਅਵੇਅਰਨੈਸ ਨਹੀਂ ਰਹਿੰਦੀ ਹੈਗੀ ਟੀਨਸ ਨੂੰ ਜਾਂ ਫਿਰ ਅਡਲਟਸ ਨੂੰ। ਇੱਦਾਂ ਲੱਗਦਾ ਕਿ ਬਾਹਰਲਾ ਸ਼ੋਰ ਸ਼ਰਾਬਾ ਨਹੀਂ ਹੈਗਾ, ਉਹ ਸਾਰਾ ਧਿਆਨ ਤੁਹਾਡਾ ਉਹਦੇ ਵਿੱਚ ਹੀ ਹੁੰਦਾ ਐਂਡ ਤੁਸੀਂ ਆਵਰਸ ਕੱਢ ਦਿੰਦੇ ਹੋ, ਤੁਹਾਨੂੰ ਰੀਅਲਾਈਜ਼ ਨਹੀਂ ਹੁੰਦਾ ਕਿ ਅਸੀਂ ਕਿੰਨੇ ਘੰਟਿਆਂ ਤੋਂ ਕਿੰਨੇ ਲਾਊਡ ਤੇ ਮਿਊਜ਼ਿਕ ਸੁਣ ਰਹੇ ਹਾਂ ਜਾਂ ਅਸੀਂ ਕਿਸੇ ਨਾਲ ਗੱਲ ਕਰ ਰਹੇ ਹਾਂ। ਸੋ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਣ ਦੀ ਲੋੜ ਹੈ ਐਵਰੀਡੇ ਲਾਈਫ ਦੇ ਵਿੱਚ। ਜੀ, ਤੇ ਕੁਝ ਆਪਣੇ ਜਿਹੜੇ ਕਮਿਊਨਿਟੀ ਦੇ ਵਿੱਚ ਲੋਕ ਕੰਸਟਰਕਸ਼ਨ ਦਾ ਕੰਮ ਕਰਦੇ ਨੇ, ਕਾਫੀ ਰੌਲਾ ਰੱਪਾ ਹੁੰਦਾ ਉਹਦੇ ਵਿੱਚ, ਆਵਾਜ਼ਾਂ ਮਸ਼ੀਨਾਂ ਦੀਆਂ ਸਪੈਸ਼ਲੀ, ਜਾਂ ਫਿਰ ਡੀਜੇ ਦਾ ਜਿਹੜੇ ਕੰਮ ਕਰਦੇ ਨੇ ਬਾਹਰ ਸ਼ੋਰ ਸ਼ਰਾਬੇ ਦੇ ਵਿੱਚ ਕਰਦੇ ਨੇ, ਉਹਨਾਂ ਨੂੰ ਤੁਸੀਂ ਕੀ ਸਲਾਹ ਦੇਣਾ ਚਾਹੋਗੇ ਉਹ ਕਿਵੇਂ ਆਪਣੇ ਕੰਨਾਂ ਨੂੰ ਪ੍ਰੋਟੈਕਟ ਕਰਨ? ਸੋ ਜਿਹੜੇ ਮਿਊਜ਼ੀਸ਼ੀਅਨ ਬੈਂਡਸ ਹੁੰਦੇ ਆ, ਡੀਜੇ ਹੁੰਦੇ ਆ, ਜਾਂ ਫਿਰ ਜਿਹੜੇ ਸਟੇਜ ਸ਼ੋਜ਼ ਕਰਦੇ ਆ, ਦੇ ਆਰ ਆਲਰੇਡੀ ਅਵੇਅਰ, ਕਿਤੇ ਨਾ ਕਿਤੇ ਉਹਨਾਂ ਨੂੰ ਪਤਾ ਹੁੰਦਾ, ਉਹ ਆਪਣੇ ਕਸਟਮ ਮੋਲਸ ਪਾਉਂਦੇ ਆ, ਯੂਜ਼ ਕਰਦੇ ਆ। ਜਿਹੜੇ ਡੀਜੇ ਵਾਲੇ ਹੁੰਦੇ ਆ ਉਹ ਵੀ ਆਪਣੇ ਕਰਦੇ ਹੈਗੇ ਆ, ਬਿਕਾਜ਼ ਦੇ ਨੋ ਐਵਰੀਡੇ ਉਹਨਾਂ ਨੇ ਨਹੀਂ ਸਾਊਂਡ ਦੇ ਵਿੱਚ ਜਾਣਾ। ਸੋ ਪ੍ਰੋਬਲਮ ਆਉਂਦੀ ਹੈ ਕਿ ਜਿਨ੍ਹਾਂ ਨੇ ਐਵਰੀਡੇ ਕੰਸਟਰਕਸ਼ਨ ਦੇ ਵਿੱਚ ਜਾਣਾ, ਰਾਈਟ, ਉਹਨਾਂ ਨੂੰ ਰੀਅਲਾਈਜ਼ ਨਹੀਂ ਹੁੰਦਾ, ਉਹਨਾਂ ਨੂੰ ਲੱਗਦਾ ਕਿ ਨਹੀਂ ਇਹ ਐਵਰੀਡੇ ਸਾਊਂਡ ਹੈ, ਇਟਸ ਇਨਫ ਫॉर ਅਸ, ਹੈ ਨਾ, ਬਟ ਤੁਹਾਡਾ ਬ੍ਰੇਨ ਯੂਜ਼ ਟੂ ਹੋ ਚੁੱਕਿਆ। ਬਟ ਆਈ ਨੋ ਦੈਟ ਕਿ ਉਹ ਸਾਊਂਡ ਬਹੁਤ ਜ਼ਿਆਦਾ ਲਾਊਡ ਤੁਹਾਡੇ ਲਈ। ਸੋ ਤੁਸੀਂ ਕਿਤੇ ਵੀ ਕੰਸਟਰਕਸ਼ਨ 'ਚ ਕੰਮ ਕਰਦੇ ਹੋ, ਇੰਡਸਟਰੀਅਲ ਵਰਕਰ ਹੋ, ਕੋਈ ਵੇਅਰ ਹਾਊਸ ਫੈਕਟਰੀ 'ਚ ਕੰਮ ਕਰਦੇ ਹੋ, ਜਾਂ ਕਿਤੇ ਵੀ ਜਿੱਥੇ ਬੈਲਟ ਚੱਲਦੀ ਆ,
ਬਿਗ ਫੈਨਸ ਚੱਲਦੇ ਆ, ਐਨੀ ਟਾਈਪ ਆਫ ਨੋਇਸ ਹੈ ਨਾ, ਤੁਸੀਂ ਆਪਣੇ ਕੰਨਾਂ ਨੂੰ ਪ੍ਰੋਟੈਕਟ ਕਰੋ। ਈਅਰ ਮੋਲਸ, ਕਸਟਮ ਈਅਰ ਮੋਲਸ ਬਣਾਓ ਜੋ ਅਸੀਂ ਬਣਾਉਂਦੇ ਆ। ਨੋਇਸ ਪ੍ਰੋਟੈਕਸ਼ਨ ਓਵਰ ਦਾ ਕਾਊਂਟਰ ਲੈ ਸਕਦੇ ਆ। ਈਅਰ ਮਫਸ ਯੂਜ਼ ਕਰ ਸਕਦੇ ਆ ਤੁਸੀਂ। ਜੀ, ਕਈ ਲੋਕਾਂ ਨੂੰ ਥੋੜਾ ਜਿਹਾ ਹੁੰਦਾ ਵੀ ਸ਼ਾਇਦ ਅਸੀਂ ਕੰਨਾਂ ਦੇ ਵਿੱਚ ਈਅਰ ਮੋਲਸ ਲਗਾਵਾਂਗੇ ਤਾਂ ਬੜੇ ਅਜੀਬ ਲੱਗਣਗੇ, ਸੋ ਉਹ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਬਿਲਕੁਲ ਜਿੱਦਾਂ ਦਾ ਤੁਹਾਡਾ ਕੰਨ ਹੈ ਉਸ ਸਾਈਜ਼ ਦੇ ਤੁਸੀਂ ਬਣਾ ਕੇ ਦੇ ਦਿੰਦੇ ਹੋ ਜੀ ਕਿ ਪਤਾ ਹੀ ਨਾ ਲੱਗੇ ਵੀ ਕੁਝ ਲਗਾਇਆ ਕੰਨਾਂ ਦੇ ਵਿੱਚ? ਨਹੀਂ, ਜਿਹੜੇ ਕਸਟਮ ਈਅਰ ਮੋਲਸ ਹੁੰਦੇ ਆ ਆਫ ਕੋਰਸ ਉਹਨਾਂ ਦੇ ਕੰਨਾਂ ਦੀਆਂ ਮੈਜ਼ਰਮੈਂਟਸ ਲੈ ਕੇ ਬਣਾਏ ਜਾਂਦੇ ਆ, ਬਟ ਦੇ ਕੈਨ ਪਿਕ ਅ ਕਲਰ। ਜਿੱਦਾਂ ਕਈਆਂ ਨੂੰ ਦੇ ਆਰ ਸਮ ਟਾਈਮ ਪੀਪਲ ਆਰ ਕਲਰ ਫ੍ਰੈਂਡਲੀ, ਕਈਆਂ ਨੂੰ ਰੈੱਡ ਔਰੇਂਜ ਕਲਰਸ ਪਸੰਦ ਹੁੰਦੇ ਆ, ਜਾਂ ਕਈਆਂ ਨੂੰ ਹੁੰਦਾ ਕਿ ਸਕਿਨ ਦੇ ਨਾਲ ਹੀ ਮੈਚ ਹੋ ਜਾਣ। ਦੇ ਹੈਵ ਅ ਆਪਸ਼ਨ ਆਫ ਕਲਰਸ, ਉਹ ਚੂਜ਼ ਕਰ ਸਕਦੇ ਆ, ਬਟ ਉਹਨਾਂ ਲਈ ਉਹ ਲਗਾਉਣੇ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਤੇ ਇਹ ਨਹੀਂ ਹੈਗਾ ਕਿ ਜਦੋਂ ਤੁਸੀਂ ਮੋਲਡ ਲਗਾਏ ਤੇ ਤੁਹਾਡੇ ਕੰਨ 100% ਅਕਲੂਡ ਹੋ ਗਏ ਤੇ 100% ਨੋਇਸ ਐਕਸਪੋਜ਼ਰ ਤੋਂ ਤੁਸੀਂ ਬਚ ਗਏ। ਇਹ ਨਹੀਂ ਹੁੰਦਾ। ਉਹਦੇ 'ਚ ਡਿਫਰੈਂਟ ਟਾਈਪਸ ਹੁੰਦੀਆਂ ਜੋ ਆਪਾਂ ਸਿਲੈਕਟ ਕਰ ਸਕਦੇ ਹਾਂ ਕਿ ਸਾਨੂੰ ਅਸੀਂ ਕਿੱਦਾਂ ਦਾ ਕੰਮ ਕਰਦੇ ਹਾਂ ਉਹਦੇ ਬੇਸਿਸ ਤੇ। ਜੀ, ਤੇ ਰੀਤ ਜੀ, ਹੀਅਰਿੰਗ ਟੈਸਟ ਨਾ ਕਰਾਉਣ ਦੇ ਕੀ ਨੁਕਸਾਨ ਹੋ ਸਕਦੇ ਨੇ, ਕਿ ਹੋਰ ਵੀ ਬਿਮਾਰੀਆਂ ਇਹਦੇ ਨਾਲ ਜੁੜੀਆਂ ਨੇ? ਜਿਵੇਂ ਤੁਸੀਂ ਕੰਨਾਂ ਦਾ ਟੈਸਟ ਨਹੀਂ ਕਰਾਇਆ, ਡਿਮੈਂਸ਼ੀਆ ਤਾਂ ਚਲੋ ਹੈ ਹੀ, ਹੋਰ ਵੀ ਕੋਈ ਅਜਿਹੀਆਂ ਬਿਮਾਰੀਆਂ ਨੇ ਜੋ ਹੀਅਰਿੰਗ ਟੈਸਟ ਦੇ ਨਾ ਕਰਾਉਣ ਦੇ ਨਾਲ ਜੁੜੀਆਂ ਹੋਈਆਂ ਨੇ? ਵੈਲ, ਜਦੋਂ ਸਡਨ ਹੀਅਰਿੰਗ ਲਾਸ ਜਿਹੜਾ ਹੁੰਦਾ ਹੈ ਨਾ, ਉਹਦੇ ਵਿੱਚ ਵੀ ਕਲਾਇੰਟ ਨੂੰ ਆਪਣੇ ਪਤਾ ਲੱਗ ਜਾਂਦਾ ਕਿ ਹੁਣ ਸਾਨੂੰ ਸੁਣਨਾ ਬੰਦ ਹੋ ਚੁੱਕਿਆ, ਜਾਂ ਤੁਹਾਡਾ ਕੋਈ ਮੋਟਰ ਵਹੀਕਲ ਐਕਸੀਡੈਂਟ ਹੋਇਆ, ਜਾਂ ਇਨਫੈਕਸ਼ਨ ਹੋਈ ਆ, ਵੈਕਸ ਹੋਈ ਆ। ਇਹਦੇ ਵਿੱਚ ਇਹ ਸਡਨ ਹੀਅਰਿੰਗ ਲਾਸ ਨੇ ਜਿਹਦੇ ਵਿੱਚ ਇੱਕੋਦਮ ਕਲਾਇੰਟ ਨੂੰ ਪਤਾ ਲੱਗਦਾ ਕਿ ਸਾਨੂੰ ਕੋਈ ਕੰਨਾਂ ਦੀ ਪ੍ਰੋਬਲਮ ਹੋ ਗਈ ਆ। ਬਟ ਜਿਹੜਾ ਹੀਅਰਿੰਗ ਲਾਸ ਆ ਉਹ ਗ੍ਰੈਜੂਅਲ ਹੀਅਰਿੰਗ ਲਾਸ ਹੁੰਦਾ, ਕੋਈ ਇੱਕੋਦਮ ਚੀਜ਼ ਨਹੀਂ ਹੁੰਦੀ ਹੈਗੀ। ਉਹਦੇ ਵਿੱਚ ਰੀਅਲਾਈਜ਼ੇਸ਼ਨ ਬਹੁਤ ਲੇਟ ਤੱਕ ਆਉਂਦੀ ਹੈ ਲੋਕਾਂ ਨੂੰ। ਕਲਾਇੰਟਸ ਨੂੰ ਲੱਗਦਾ ਕਿ ਨਹੀਂ, ਸ਼ਾਇਦ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਥੋੜਾ ਜਿਹਾ ਘੱਟ ਸੁਣਦਾ, ਸਪੀਕਰ ਦੀ ਆਵਾਜ਼ ਵਧਾ ਲਈਏ, ਥੋੜਾ ਵੋਲਿਊਮ ਹੋਰ ਵਧਾ ਲਈਏ। ਬਟ ਇਹ ਮੰਨ ਲਓ ਤੁਸੀਂ ਬੀਪੀ ਦੀ ਦਵਾਈ ਲੈਂਦੇ ਹੋ, ਸ਼ੂਗਰ, ਡਾਇਬੀਟਿਕ ਜਿਹੜੇ ਪੇਸ਼ੈਂਟਸ ਨੇ, ਦੇ ਆਰ ਐਟ ਅ ਹਾਈ ਰਿਸਕ ਆਫ ਅ ਹੀਅਰਿੰਗ ਲਾਸ। ਸੋ ਉਹਨਾਂ ਨੂੰ ਕੰਨਾਂ ਦਾ ਟੈਸਟ ਕਰਾਉਣਾ ਬਹੁਤ ਜ਼ਰੂਰੀ ਹੈ। ਇਹ ਨਹੀਂ ਹੈਗਾ ਕਿ ਤੁਹਾਨੂੰ ਹੀਅਰਿੰਗ ਲਾਸ ਹੋਊਗਾ ਹੀ ਹੋਊਗਾ, ਬਟ ਯੂ ਨੋ ਕਿ ਤੁਸੀਂ ਕਿੱਥੇ ਸਟੈਂਡ ਕਰਦੇ ਹੋ, ਤੁਹਾਡੇ ਕੋਲ ਬੇਸਲਾਈਨ ਕੀ ਹੈ ਤੇ ਤੁਹਾਨੂੰ ਆਪਣੇ ਕੰਨਾਂ ਨੂੰ ਕਿਵੇਂ ਪ੍ਰੋਟੈਕਟ ਕਰਨਾ ਚਾਹੀਦਾ, ਰਾਈਟ? ਜੀ। ਤੇ ਉਹਨਾਂ ਦੇ ਲਈ ਤੁਸੀਂ ਕਹਿ ਰਹੇ ਹੋ ਵੀ ਬਹੁਤ ਹੀ ਜ਼ਰੂਰੀ, ਸਪੈਸ਼ਲੀ ਜਿਨ੍ਹਾਂ ਦਾ ਬੀਪੀ ਵੱਧਦਾ ਘਟਦਾ, ਜਿਨ੍ਹਾਂ ਨੂੰ ਡਾਇਬੀਟੀਜ਼ ਹੈ, ਉਹਨਾਂ ਦੇ ਲਈ। I would say anybody who is over 55 and above, ਹਰੇਕ ਨੂੰ ਕੰਨਾਂ ਦਾ ਟੈਸਟ ਕਰਾਉਣਾ ਜ਼ਰੂਰੀ ਹੈਗਾ ਹੀ ਹੈਗਾ। ਤੁਹਾਨੂੰ ਪ੍ਰੋਬਲਮ ਹੋਵੇ ਨਾ ਹੋਵੇ, ਯੂ ਡੋਂਟ ਨੋ, ਕਿਉਂਕਿ ਤੁਹਾਨੂੰ ਇਦਾਂ ਹੁਣ ਤੁਸੀਂ ਵੀ ਬੈਠੇ ਹੋ, ਯੂ ਡੋਂਟ ਨੋ ਵਾਟਸ ਗੋਇੰਗ ਔਨ, ਰਾਈਟ? ਜਦੋਂ ਆਪਾਂ ਟੈਸਟ ਕਰਦੇ ਹਾਂ, ਪ੍ਰੈਸ਼ਰ ਚੈੱਕ ਕਰਦੇ ਹਾਂ, ਇਨਰ ਈਅਰ, ਆਊਟਰ ਈਅਰ, ਮਿਡਲ ਈਅਰ ਟੈਸਟ ਕਰਦੇ ਹਾਂ, ਦੈਨ ਵੀ ਨੋ ਕਿ ਆਪਣੇ ਕੰਨਾਂ 'ਚ ਕੋਈ ਪ੍ਰੋਬਲਮ ਹੈਗੀ ਹੈ ਕਿ ਨਹੀਂ ਹੈ।